ਸੋ ਚਰਨ ਪਖਾਰ ਆਪ ਤੇ ਆ ਗਿਆ ਤਜ ਆਪ ਮਿਟਾ ਸੰਤਾਪ ਆਪ ਨਹਿ ਜਣਾਈਏ ਚਰਨ ਗਹੀਜਾ ਸਮਾਨ ਲੀਜਾ ਕਰੇ ਸੋ ਪਾਇਆ ਕਰ ਦਾਸ ਦਾਸੀ ਤਾਂ ਜਾ ਦਾਸੀ ਕਰ ਜੋੜ ਦਿਨ ਰਹਿਣ ਜਾਗਿਆ ਨਾਨਕ ਕਾਣਾ ਗੁਰ ਬਚਨ ਜਾਣਾ ਆਉ ਸਖੀ ਸੰਤ ਪਾਸ ਸੇਵਾ ਲਾਗਿਆ ਜਾ ਕੇ ਮਤ ਭਾਗ ਸੇਵਾ ਲਾਇਆ ਤਾਂ ਕਿ ਪੂਰਨ ਆਸ ਹੈ ਜਿਨ ਸਾਹ ਸੰਗ ਪਾਇਆ ਸਾਹ ਸੰਗ ਹਰ ਕਾ ਰੰਗ ਪਿੰਨ ਸਿਮਣ ਲਾ ਗਿਆ ਭਾਰ ਮੋਹ ਵਿਕਾਰ ਦੂਜਾ ਸਗਲ ਤਿਨਾ ਤੇ ਆ ਗਿਆ ਮਨ ਸ਼ਾਂਤ ਸਹਿਜ ਸੁਭਾਓ ਬੂਟਾ ਆਨੰਦ ਮੰਗਲ ਗੁਣ ਗਾਇਆ ਨਾਨਕ ਕਾਣਾ ਗੁਰ ਬਚਨ ਜਾਣਾ ਜਾ ਕੇ ਮਤ ਭਾਗ ਸੇਵਾ ਲਾਇਆ ਸਾ ਮਹਲਾ ਪੰਜਵਾਂ ਸਲੋਕ ਹਰ ਹਰ ਨਾਮ ਤੇ ਪਾਉਂਦਿਆ ਕੱਛ ਨਾ ਕਹਿ ਜਮਕਾਲ ਨਾਨਕ ਮੰਤਨ ਸੁਖੀ ਹੋਏ ਅੰਤਿਮ ਲਗ ਪਾਲ ਸ਼ੰਤ ਮਿਲੋ ਸੰਤਨ ਕਾ ਸੰਗ ਮੋਹ ਆਧਾਰ ਲਿਓ ਬਿਨੋ ਕਰ ਕਰ ਜੋੜ ਹਰ ਹਰ ਨਾਮ ਦੇਹੋ ਹਰ ਨਾਮ ਆਗੋ ਚਰਨ ਲਾਗੋ ਮਾਨ ਤਿਆਗੋ ਤੁਮ ਦਿਆ ਕਤੂ ਨਾ ਧਾਵੋ ਚਰਨ ਪਾਵੋ ਕਰਨਾ ਮੈਂ ਪ੍ਰਭ ਕਰ ਮਿਆ ਸਮਰਾਤ ਗਾਥਾ ਪਾਰ ਨਿਰਮਲ ਸੁਣੋ ਸਵਾਮੀ ਬਿਨੋ ਇਹ ਕਰ ਜੋੜ ਨਾਨਕ ਦਾਨ ਮਾਂਗਾ ਜਨਮ ਮਰਨ ਨਿਵਾਰ ਲਿਹੋ ਅਪਰਾਧੀ ਮਤਹੀਨ ਨਿਰਗੁਣ ਅਨਾਥ ਨਿਜ ਸੱਠ ਕਠੋਰ ਕੁਲਹੀਨ ਵਿਆਪਤ ਮੋਹ ਕੀਚੇ ਮਲ ਭਰਮ ਕਰਮ ਅਹੰ ਮਮਤਾ ਅਮਾਨ ਚੀਤ ਨਾਵੇ ਬੰਤਾ ਬਨੋਦ ਅਨੰਤ ਮਾਇਆ ਅਗਾਨਤਾ ਲਪਟਾਵੇ ਖੇਸਾ ਜੋਬਨ ਬਧਾ ਜਰੂਗਾ ਦਿਨ ਨਿਹਾਰੇ ਸੰਗ ਮੀਚ ਬਿਨਵੰਤ ਨਾਨਕਾ ਤੇਰੀ ਸ਼ਰਨ ਸਾਧੂ ਰਾਖ ਨਿਜ ਭਰਮ ਜਾ ਮਨ ਇੱਕ ਸੰਕਟ ਮਹਾਜੋਨ ਲਪਟ ਤਹਿ ਸੰਗ ਮਿੱਠੇ ਭੋਗ ਸੋਨ ਭਰਮਤ ਭਾਰ ਅਗੰਤ ਆਇਓ ਪੌੜ ਦੇ ਸਤ ਆਇਓ ਆਪ ਓੜਧਾਰੀ ਭਰਮਰਾਰੀ ਸਭ ਸੁਖ ਕਰਨਾਇਓ ਰਾਖਨ ਹਾਰੇ ਭਰਾ ਪਿਆਰੇ ਮੁਝ ਤੇ ਕੁਛ ਨਾ ਹੋਆ ਹੋਣ ਸੁਖ ਸਹਿਜ ਆਨੰਦ ਨਾਨਕ ਤੇ ਕਿਰਪਾ ਤੇਰੀ ਤਰ੍ਹਾਂ ਭਾਉਣ ਏ ਨਾਮ ਧਾਰੀਕ ਉਦਾਰੇ ਸ ਭਗਤਾ ਸੰਸਾ ਕੌਣ ਜਿਨ ਕਿਨ ਪ੍ਰਕਾਰੇ ਹਰ ਹਰ ਜਸ ਸੁਣੋ ਸਰਵਨ ਸਨ ਸਰਵਨ ਬਾਣੀ ਪੁਰਖ ਗਿਆਨੀ ਮਨ ਧਾਨਾ ਪਾਵੇ ਹਰ ਰੰਗ ਰਾਤੇ ਪ੍ਰਭ ਵਿਧਾਤੇ ਰਾਮ ਕੇ ਗੁਣ ਗਾਵੇ ਬਸ ਦ ਕਾਗਦ ਬਨਰਾਜ ਕਾਲਮਾ ਲਿਖਣ ਕਹੋ ਜੇ ਹੋਏ ਪਵਨ ਬੇਅੰਤ ਅੰਤ ਨਾ ਜਾਏ ਪਾਇਆ ਕਹੀ ਨਾਨਕ ਚਰਨ ਸ਼ਰਨ ਆਸਾ ਮਹਲਾ ਪੰਜਵਾਂ ਪਰਖ ਤੇ ਭਗਵਾਨ ਤਾਗੀ ਸ਼ਰਨ ਗਏ ਨਿਰਭਉ ਪਏ ਪ੍ਰਾਣ ਚਿੰਤਾ ਸਗਲ ਲਹੀ ਮਾਤ ਪਿਤਾ ਸਤਮੀਤ ਸੌਰਜਾ ਨੇ ਇਸ਼ਟ ਬੰਧਵ ਜਾਣਿਆ ਹਰ ਕੰਠ ਲਾਇਆ ਗੁਰਬ ਲਾਇਆ ਜਸ ਬਿਮਲ ਸੰਤ ਵਿਖਾਣਿਆ ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਛੂ ਨਾ ਜਾਏ ਕਹੀ ਪ੍ਰਭ ਏਕ ਆਨਕਾ ਲੱਖ ਠਾਕਰ ਓਟ ਨਾਨਕ ਤਿਸ ਕਹੀ ਅੰਮ੍ਰਿਤ ਬਨ ਸੰਸਾਰ ਸਹਾਈ ਆਪੇ ਰਾਮ ਨਾਮ ਉਰਹਾਰ ਬੇਖੇ ਦਿਵਸ ਕਹੇ ਕਤ ਭਰ ਮੋਹ ਬੇਕਾਰ ਬਿਨ ਸੇ ਜੋਨ ਆਵਣ ਸਭ ਰਹੇ ਅਗਨ ਸਾਗਰ ਭੈ ਸੀਤਲ ਸਾਧ ਅੰਚਲ ਗੈਰੇ ਗੋਬਿੰਦ ਗੋਪਾਲ ਤਿਆਲ ਸਮਰਾਂ ਤੇ ਬੋਲ ਸਾਧੂ ਹਰ ਜੈ ਜੈ ਨਾਨਕ ਨਾਮ ਧਿਆਏ ਪੂਰਨ ਸਾਹ ਸੰਗ ਪਾਈ ਪਰਮ ਤੇ ਜੈ ਦੇਖੋ ਤਾਂ ਸੰਗ ਇੱਕੋ ਰਵ ਰਿਹਾ ਘੱਟ ਘੱਟ ਵਾਸੀ ਆਪ ਵਿਰਲਾ ਕਿਨੈ ਰਿਹਾ ਜਲ ਥਲ ਮਹਿਲਪੁਰ ਪੂਰਨ ਕੀਟ ਹੱਸ ਮਾਨਿਆ ਆਦਿ ਅੰਤ ਮੱਧ ਸੋਈ ਕੁਪ੍ਰਤਾਦੀ ਜਾਣਾ ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਬਿੰਦ ਗੁਣ ਨਿਤ ਜਾਣ ਕੇ ਸਿਮਰ ਸੁਆਮੀਆਂ ਸੱਜਾਮੀ ਹਰ ਇੱਕ ਨਾਨਕ ਰਵ ਰਿਹਾ ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੇ ਚਾਨਕ ਕਮਲ ਸੰਗ ਪ੍ਰੀਤ ਕਾਲਮਲ ਪਾਪਟਰੇ ਦੁੱਖ ਭੁੱਖ ਧਾਰੇ ਦਾ ਨਾਟੇ ਪ੍ਰਗਟ ਮਗ ਦਿਖਾਇਆ ਮਿਲ ਸਾਧ ਸੰਗੇ ਨਾਮ ਰੰਗੇ ਮਨ ਲੜੀਂਦਾ ਪਾਇਆ ਹਰ ਦੇਖ ਦਰਸ਼ਨ ਐਚ ਪੁਨੇ ਕੋਲ ਸਭੂਆ ਸਤਰੇ ਦਿਨ ਸਰੈਣ ਆਨੰਦ ਆਨੰਦਨ ਸਿਮਰਾਂਤ ਨਾਨਕ ਹਰ ਹਰਿਆ ਸਾ ਮਹੱਲਾ ਪੰਜਵਾਂ ਚੰਤ ਘਰ ਸੱਤਵਾਂ ਇੱਕ ਓਂਕਾਰ ਸੰਗਰ ਪ੍ਰਸਾਦ ਏ ਸਲੋਕ ਸ਼ਬਦ ਚਿੰਤਨ ਕੋ ਬਿੰਦ ਰਮਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰੋ ਇੱਕ ਘੜੀ ਕਰ ਕਿਰਪਾ ਭਗਵਾਨ ਸ਼ਾਂਤ ਭਿੰਨੀ ਰਹਿ ਲੜੀਏ ਚਾਮਕਨ ਤਾਰੇ ਜਾਗਾ ਸਾਜਨਾ ਮੇਰੇ ਰਾਮ ਪਿਆਰੇ ਸਦਾ ਜਾਗਾ ਹਰ ਨਾਮ ਸਿਮਰਾਂ ਆਨੰਦਨ ਚਰਨ ਕਮਲ ਧਿਆਨ ਹਿਰਦਾ ਪ੍ਰਭ ਸਨਾ ਹੀ ਇੱਕ ਕਿਨਮ ਤਜ ਮਾਨ ਮੋਹ ਪਿਕਾਰ ਮਨ ਕਾ ਕਲਮ ਲਾ ਦੁੱਖ ਜਾ ਰਹੇ ਬਿਨਵੰਤ ਨਾਨਕ ਦਾ ਜਾਗਾ ਹਰ ਸਦਾਸ ਸੰਤ ਪਿਆਰੇ ਮੇਰੇ ਸੇ ਮੇਰੀ ਸੇ ਜਿਹੜੀ ਆਡੰਬਰ ਬਣਿਆ ਮਨ ਆਨੰਦ ਪਿਆ ਪ੍ਰਭ ਆਪ ਤੋਂ ਸੁਣਿਆ ਪ੍ਰਭ ਮਿਲੇ ਸਵਾਮੀ ਸੁਖਾਗਾਮੀ ਚਾਪ ਮੰਗਲ ਰਾਸ ਭਰੇ ਅੰਗ ਸੰਗ ਲਾਗੇ ਦੁਰ ਭਾਗੇ ਪ੍ਰਾਣ ਮਨ ਤਨ ਸਭ ਹਰੇ ਮਨ ਐਚ ਪਾਏ ਪ੍ਰਭ ਧਿਆਈ ਸੰਯੋਗ ਸਾਹਾ ਸਭ ਗਣਿਆ ਬਿਨਵੰਤ ਨਾਨਕ ਮਿਲੇ ਸੀ ਧਰਮ ਸਗਲ ਆਨੰਦ ਰਸ ਬਣਿਆ ਮਿਲ ਸਖੀਆਂ ਪਉ ਚੈ ਕੋ ਕਤ ਨਿਸ਼ਾਨੀ ਰਾਸ ਪ੍ਰੇਮ ਭਰੀ ਕਛ ਬੋਲ ਨਾ ਜਾਣੇ ਗੁਣ ਗੂੜ ਗੁਪਤ ਆਪਾਰ ਕਰਤੇ ਨਿਗਮ ਅੰਤ ਨਾ ਪਾਵੇ ਭਗਤ ਪਾਏ ਧਿਆਏ ਸਵਾਮੀ ਸਦਾ ਹਰ ਗੁਣ ਗਾਵੇ ਸਲ ਗੁਣ ਆਓ ਗੋ ਸੋ ਗਿਆਨਪੂਰਨ ਆਪਣੇ ਪ੍ਰਭਾਣੀ ਬਿਨਵੰਤ ਨਾ ਕਰਾਂਗ ਰਾਤੀ ਪ੍ਰੇਮ ਸਹਿ ਸਮਾਣੀ ਸੁਖ ਸੁਖ ਲੜੇ ਹਰ ਗਾਵਣ ਲਾਗੇ ਸਾਜਨ ਸਰਸੜੇ ਦੁੱਖ ਦੁਸ਼ਮਣ ਭਾਗੇ ਸੁਖ ਸਾਜ ਸਰਸੇ ਹਰ ਨਾਮ ਪ੍ਰਹਸੇ ਪ੍ਰਭ ਆਪ ਕਿਰਪਾ ਧਾਰੀਆ ਹਰ ਚਰਨ ਲਾਗੇ ਸਦਾ ਜਾ ਕੇ ਮਿਲੇ ਪ੍ਰਭ ਅਨਵਾਰੀਆ ਸਭ ਦਿਵਸ ਆਏ ਸਹਿਜ ਪਾਏ ਸਗਲ ਨਿਤ ਪ੍ਰਭ ਆਗੇ ਬਿਨਵੰਤ ਨਾਗ ਚਰਨ ਸਵਾਮੀ ਸਦਾ ਹਰ ਜਨਤਾ ਆਗੇ ਆਸਾ ਮਹੱਲਾ ਪੰਜਵਾਂ ਉੱਠ ਬਾਂਹ ਚੋ ਵਟਾਉ ਡਿਆ ਪਿਆ ਕਿਆ ਚਤ ਲਾਇਆ ਮੋਹਲਤ ਬੁੰਨੜੀਆ ਕਪੀਰ ਲੁਭਾਇਆ ਕੂੜੇ ਲੁਭਾਇਆ ਤੁਹ ਮੈਂ ਕਰ ਪਾਪ ਮੈਂ ਮਿਥਿਆ ਤਨ ਭਸਮ ਢੇਰੀ ਜਮਾ ਹੇਰੀ ਕਾਲ ਵਪੜਿਆ ਜਿੱਤਿਆ ਮਾਲ ਜੋ ਬਨ ਛੋੜ ਵੈਸੇ ਹੀ ਰਿਹਾ ਪਿਆ ਨਨਕਾਇਆ ਨਾਨਕ ਮਾਣਾ ਸੰਗ ਜੋ ਲਿਆ ਨਹਿ ਜਾਏ ਕਿਰਤ ਮਿਟਾਇਆ ਪਾ ਤੁਹ ਮਿਰਗ ਚਵੈ ਪੇਖ ਰੈਣ ਚੰਦਰਾਇਣ ਸੁਖਾ ਦੁੱਖ ਭੈ ਨਿਤ ਪਾਪ ਕਮਾਇਣ ਪਾਪਾ ਕਮਾਣੇ ਛੱਡਾ ਨਾ ਹਿਲਾ ਚੱਲੇ ਘੱਤ ਗਲਾਵਿਆ ਹਰ ਚੰਦੋਰੀ ਦੇਖ ਮੋਟਾ ਕੂੜ ਸੇ ਜਾ ਰਾਵਿਆ ਲਾਭ ਲਹਿੰਕਾਰ ਮਾਤਾ ਗਰਭ ਅਭਿਆਸ ਮਾਣ ਨਾਨਕ ਮ੍ਰਿਗ ਅਗਿਆਨ ਬਿਨਸੇ ਨਹਿ ਮਿਟਾਇਆ ਆਪਣ ਜਾਇਣ ਮਿੱਠਾ ਮੱਖ ਮੂਆ ਕਿਉਂ ਲੈ ਉਟਾਰੀ ਹਾਥੀ ਗਰ ਪਿਆ ਕੋ ਤਰੀਆ ਤਾਰੀ ਤਨ ਦਹੇਲਾ ਪਿਆ ਕਹਿ ਮੈਂ ਖਸਮ ਚਿਤ ਨਾ ਆਇਓ ਦੁਖਾ ਸਾਈ ਗਣਤ ਨਾਹੀ ਕੀ ਆਪਣਾ ਪਾਇਓ ਗੁਜਾ ਕਮਾਣਾ ਪ੍ਰਗਟ ਹੋਆ ਈ ਤੂ ਥਾ ਖੁਆਰੀ ਨਾਨਕ ਸਾਰ ਗੁਰ ਬਾਜ ਮੂਠਾ ਮਨਮੁਖ ਹੰਕਾਰੀ ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਾਣੀ ਕੰਠ ਲਗਾਏ ਡੀਏ ਤੇ ਤਖ ਸ਼ਾਣੀ ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ ਸਾਧ ਸੰਗਤ ਆਪ ਹੋਆ ਆਪ ਜਗਤ ਰਾਇਆ
राख लिए रखण हार सदा निर्मल काणी नानक नारक ना जाहे कब हूँ हर संत हर किशानी आसा महला पंजा वांझ मेरे आलसा हर पास दिनांती राम सो अपना प्रसंग सुहांती संगे सुहांती का स्वामी दिन स रैणी राखिया सा सा चतार जी मैं प्रापेख हार गुण गाविया बिरहा लजाया तस पाया मैं दृष्ट जंती कर बिनवंत नानक मेरी इच पुनी मिले जिसको जंती नस वंजो किल वखो करता घर आया दुता धुन पिया गोविंद प्रगटाया प्रगटे गोपाल गोविंद लाल साह संग पखाणा आ चार्ज डीठा अमे मीठा गुरप्रसादी जाणिया मन शांत आई वजी वधाई नै अंत जाई पाया बिनवंत नानक सुख सहज मेला प्रभु आपनाया नारक ना डीठड़िया सिमत नारायण जय जय धर्म करे दूत भय पहलायणे धर्म तीज सहज सुखी साह संगत हर भजे कर नगर राख लेने मोह ममता सब तजे कह कंठ लाए गुर मिलाए गोविंद जब तक गाण बिनवंत नानक सिमर स्वामी सगल आस पुजायण ਨੈਸਲ ਚੜ ਗਏ ਤਾਂ ਕਿਹਾ ਕਾਲਾ ਸਾਹਿਬ ਕਹਿਚ ਵਾਸ ਜਿਸਾ ਸੋ ਪ੍ਰਭੂ ਅਸਾੜਾ ਕਹਿ ਭੁਜਾਲੀ ਨੇ ਤਾਂ ਆਪਦੇ ਨੇ ਕਰ ਧਾਰ ਮਤਕ ਰਾਖਿਆ ਸੰਸਾਰ ਸਾਗਰ ਨੇ ਵਿਆਹ ਪਿਆ ਅਮੇ ਹਰਾ ਚਾਕਿਆ ਸਾਹ ਸੰਗੀ ਨਾਮ ਰੰਗੇ ਰੰਗ ਜੀਤ ਵੱਡਾ ਅਖਾੜਾ ਬਿਨਵੰਤ ਨਾਲ ਚੰਡ ਸਾਮੀ ਬਹੁਤ ਜਮਨਾ ਅਪਾੜਾ ਸਾ ਮਹੱਲਾ ਪੰਨਾ ਦਿਨ ਰਾਤ ਕਮਾਇੜੋ ਸੋ ਆਇਓ ਸਮਾਥਾ ਜਸ ਪਾਸ ਲੁਕਾਇੰਦੜੋ ਸੋ ਵੇਖੀ ਸਾਥਾ ਸੰਗ ਦੇਖਾ ਕਰਨ ਹਾਰਾ ਪਕਾਏ ਪਾਪ ਕਮਾਈਆ ਸੋ ਕੀਜਾ ਨਾਮ ਲੀਜਾ ਨਰਕ ਮੂਲ ਨਾ ਜਾਈਆ ਆੜ ਪਰ ਹਰ ਨਾਮ ਸਿਮਰੋ ਚਲਾ ਤੇਰਾ ਸਾਥੇ ਭਜ ਸਾਹ ਸੰਗਤ ਸਦਾ ਨਾਨਕ ਮਿਟਾ ਦੁੱਖ ਮਾਤੇ ਵੱਲ ਵੰਝ ਕਰ ਉੱਧਰ ਭਰਾ ਮੂਰਖਾ ਬਾਰਾ ਸਭ ਕੁਛ ਦੇ ਰਿਹਾ ਹਰ ਦੇਵਨ ਹਾਰਾ ਦਾ ਤਾਰਸ ਦਾਤੇ ਹਲ ਸਵਾਮੀ ਕਾਏ ਮਨੋ ਵਸਾਰੀਆ ਮਿਲ ਸਾਹ ਸੰਗੀ ਭਾਜਨ ਸੰਗੀ ਕੁਲ ਸਮੂਹਾ ਤਾਰੀਆ ਸਹਿ ਸਾਧਕ ਦੇਵ ਮੁਨ ਜਨ ਭਗਤ ਨਾਮ ਤਾਰਾ ਬਿਨਵੰਤ ਨਾਸਦਾ ਭਾਜਿਆ ਪ੍ਰਭ ਏਕ ਕਰਨਾ ਹਾਰਾ ਖੋਟ ਨਾ ਕੀ ਝਈ ਪ੍ਰਪਰਖਣ ਹਾਰਾ ਕੂੜ ਕਪਟ ਕਮਾਵੰਦੜੇ ਜਨਮ ਸੰਸਾਰਾ ਸੰਸਾਰ ਤਾਕਰ ਤਿੰਨੇ ਤਰਿਆ ਜਿੰਨੀ ਇੱਕ ਧਿਆ ਤਜ ਕਾਮ ਕ੍ਰੋਧ ਅਨੰਦ ਨਿੰਦਾ ਪ੍ਰਭ ਸਿਰਣਾਇਆ ਜਲ ਥਲ ਮਿਹਰ ਰਿਵਾ ਸਵਾਮੀ ਉਹ ਜਗ ਮੈਂ ਪਾਰਾ ਬਿਨਵੰਤ ਨਾਨਕ ਟੇਕ ਜਨ ਕੀ ਚਰਨ ਕਮਲ ਆਧਾਰਾ ਹਾ ਪੇ ਖਾਰ ਚੰਦ ਔਰੜੀ ਅਸਰ ਕਛ ਨਾਹੀ ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ ਹਰ ਸੰਗ ਸਾਥੀ ਸਦਾ ਤੇਰਾ ਦਿਨ ਸਰੈਣ ਸੰਭਾਲੀਐ ਹਰ ਏਕ ਬਿਨ ਕਾ ਛਬਰ ਨਾਹੀ ਭਾਉ ਦੁਤੀਆ ਜਾ ਲਿਆ ਮੀਰ ਜਬਨ ਮਾਲ ਸਰਬਤ ਸੇ ਪ੍ਰਭ ਏਕ ਕਰ ਮਨ ਮਾਹੀ ਬਿਨਵੰਤ ਨਾਨਕ ਵਡ ਭਾਗ ਪਾਈਆ ਸੁਖ ਸਹਿਜ ਸਮਾਹੀ ਆਸਾ ਮਹੱਲਾ ਪੰਜਵਾਂ ਸ਼ਾਂਤ ਘਰ ਅੱਠਵਾਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਕਮਲਾ ਭਰਮ ਪੀਤ ਕਮਲਾ ਭਰਮ ਪੀਤੇ ਤਿਖਣ ਮਾਤ ਬਿਪਰੀਤੇ ਅਵਧਕਾਰ ਸਜਾਤ ਗਹਿ ਬਰਬਨ ਘੋਰ ਗਹਿ ਬਰਬਨ ਘੋਰ ਹੇ ਕ੍ਰਹਿ ਮੂਸਤ ਮਨ ਚੋਰ ਹੇ ਦਿਨ ਕਰੋ ਅਨ ਦਿਨ ਕਾਤੇ ਖਿਨ ਦਿਨ ਖਾਤ ਜਾਤ ਬਿਹਾਤ ਦਿਨ ਮਿਲੋ ਮਿਲੋ ਪ੍ਰਭ ਕਰਨਾ ਪਤੇ ਜਨਮ ਅਨੇਕ ਬੀਤੇ ਪ੍ਰਭ ਪਿਆ ਸੰਕ ਬਿਨ ਕਛ ਨਹਿ ਗਤੇ ਕੁਲ ਰੂਪ ਤੋਂ ਗਿਆਨ ਹੀ ਨੀ ਤੁਝ ਬਿਨਾ ਮਹਿ ਕਮਨ ਮਾਤ ਕਰ ਚੋੜ ਨਾਨਕ ਸ਼ਰਨ ਆਇਓ ਪ੍ਰਭ ਨਾ ਪ੍ਰੈ ਨਾਥ ਨਰ ਹਰ ਕਰੋ ਗਾਤ ਮੀਨਾ ਜਲ ਹੀਨ ਮੀਨਾ ਜਲ ਹੀਨ ਹੈ ਉਹ ਵਿਚਰਤ ਮਨ ਤਨ ਕੀਨ ਹੈ ਕਤ ਜੀਵਨ ਪ੍ਰੈ ਬਿਨ ਹੋਤੇ ਸਨ ਮੁਖ ਸਹਿਬਾਨ ਹੈ ਮਿਰਗ ਆਪੇ ਮਨ ਤਨ ਪ੍ਰਾਣ ਹੈ ਉਭੇ ਦੇ ਸਗਲ ਸਹਿਜ ਸਰੋਤੇ ਪ੍ਰੈ ਪ੍ਰੀਤ ਲਾਗੀ ਮਿਲ ਬੈਰਾਗੀ ਖਿਨ ਰਹਿਣ ਤ੍ਰੈਗ ਤਨ ਤਿਸ ਬਿਨਾ ਪਲਕਾਂ ਨਾ ਲਾਗਾ ਪ੍ਰੈ ਪੇਮ ਪਾਗਾ ਚਿਤਵੰਤ ਅੰਦਨ ਪ੍ਰਭ ਮਨਾਮ ਸ੍ਰੀ ਰੰਗ ਰਾਤੇ ਨਾ ਮਾਤੇ ਭੈ ਭਰਨ ਦਿਆ ਸਾਲ ਗੋਦਕਾਰ ਮਿਆ ਦਿਆ ਦਿਆਲ ਪੂਰਨ ਹਰ ਪ੍ਰੇਮ ਨਾਨਕ ਮਗਨ ਹੋਤ ਅਲੀ ਅਲ ਗੁੰਜਾਤ ਹੇ ਮਕਰੰਦ ਰਸ ਬਾਸਨ ਮਾਤੇ ਪ੍ਰੈਤ ਕਮਲ ਬੰਧਾਵਤ ਆਪ ਚਾਤਰਕ ਚਿਤ ਪਿਆਸ ਚਾਤਰਕ ਚਿਤ ਪਿਆਸ ਹੇ ਘਨ ਬੂੰਦ ਬਚਿੱਤਰ ਮਨ ਆਸੇ ਅਲਪੀਵਤ ਬਿਨ ਸਤਾਪ ਤਾਪਾ ਬਿਨਾਸਨ ਦੁੱਖ ਨਾਸਨ ਮਹਿਲ ਪ੍ਰੇਮ ਮਾਤਨ ਅਤਕਨਾ ਸੁੰਦਰ ਚਤੁਰ ਸਜਾਨ ਸਵਾਮੀ ਕਵਨ ਰਸਨਾ ਗੁਣਪਨਾ ਸਹਿਜ ਗਹਿ ਪੁਜਾਰ ਲੇ ਹੋ ਨਾਮ ਦੇਹੋ ਦਿਸ਼ ਧਾਰਤ ਮਿਟ ਤਤ ਪਾਪ ਨਾਨਕ ਜਪੈ ਪਤ ਪਾਵਨ ਹਰ ਦਾਸ ਪੇਖਤ ਨਹਿ ਸੰਤਾਪ ਚਿਤਵੋ ਚਿਤਨਾ ਚਿਤਵੋ ਚਿਤਨਾਥੇ ਰੱਖ ਲੇ ਵੋ ਸ਼ਰਨ ਅਨਾਥੇ ਮਲ ਚਾਓ ਚਾਈ ਲੇ ਪ੍ਰਾਨ ਸੁੰਦਰ ਤਨ ਧਿਆਨ ਸੁੰਦਰ ਤਨ ਧਿਆਨ ਹੈ ਮਨ ਲੁਭਧ ਗੋਪਾਲ ਗਿਆਨ ਹੈ ਜਾਚਕ ਜਨ ਰਾਖਤ ਮਾਨ ਹੈ ਪ੍ਰਭ ਮਾਨ ਪੂਰਨ ਦੁੱਖ ਵਧੇਰ ਸਗਲ ਐਸ ਭਜੰਤੀਆ ਕਰ ਗੈ ਹਰ ਕੰਠ ਲਾਗੇ ਦਿਨ ਸਭਾਗੇ ਮਿਲ ਨਾਹ ਸੇਜ ਸੁਹੰਤੀ ਆ ਪ੍ਰਭ ਦਿਸ਼ਧਾਰੀ ਮਿਲੇ ਮੁਰਾਰੀ ਸਗਲ ਕਲਮਲ ਭਏ ਹਾਨ ਬਿਨਵੰਤ ਨਾਨਕ ਮੇਰੀ ਆਸ ਪੂਰਨ ਮਿਲੇ ਸ੍ਰੀ ਧਾਰ ਗੁਣ ਨਿਧਾਨ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜਵਨੀ ਸਹਿ ਭੰਗ ਗੁਰ ਪ੍ਰਸਾਦ ਐਸਾ ਮਹੱਲਾ ਪਹਿਲਾ ਵਾਰ ਸਲੋਕਾਂ ਨਾਲ ਸਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਟੁੰਡਿਆ ਸ ਰਾਜਾ ਕੀ ਧੁਨੀ ਸਲੋਕ ਮਹੱਲਾ ਪਹਿਲਾ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ ਜਨਮਾਨਸ ਦੇ ਦੇਵਤੇ ਕੀ ਕਰਤਨ ਲਾਗੀ ਵਾਰ ਮਹੱਲਾ ਦੂਜਾ ਜੇ ਸੋ ਚੰਦਾ ਉਗਵਾ ਸੁਰ ਚੜਾ ਹਜ਼ਾਰ ਇਹਤੇ ਚਾਨਣ ਹੋਣਦਿਆਂ ਗੁਰਬਿਨ ਘੋਰਾਂ ਦਾਰ ਮਹੱਲਾ ਪਹਿਲਾ ਨਾਨ ਗੁਰਨਾ ਚੇਤਨੀ ਮਨ ਆਪਣਾ ਸੋਚੇ ਛੁੱਟਿਆ ਤਲ ਬਵਾੜ ਜੋ ਸੁੰਜੇ ਅੰਦਰ ਖੇਤ ਖੇਤਾਂ ਅੰਦਰ ਛੁੱਟਿਆ ਕਹੋ ਨਾਨ ਸੋ ਨਾ ਭਲੀਆ ਭੁੜੀਆ ਭੜੇ ਪੀ ਭਲੀਆ ਭੁੱਲੀਆ ਬਪੜੇ ਭੀ ਤਨ ਵਿੱਚ ਸਵਾਹ
पौड़ी आपिने आप साजे आपिने रचना उदय कुदर साजे कर आसन डिठो चाओ दाता करता आप तू तो सदेवा करा फसाओ तू जाना इस सब सा ले सा जंत कवाओ कर अठ सन डिठो चाओ श्लोक महला पहला सच्चे तेरे कान सच्चे ब्रह्मांड सच्चे तेरे लो सच्चे आकार सच्चे तेरे कान ने सर विचार सच्चा तेरा अमृत सच्चा दीबाण सच्चा तेरा हुक्म सच्चा फरमान सच्चा तेरा कर्म सच्चा निशान सच्चे तो दाखा लाख करोड़ सच्चा सब तान सच्चा सब जोर सच्ची तेरी सब सच्ची साला सच्ची तेरे को सच्चे पातशाह नान साच ध्यान साच जो मर जमे सो काचन काच महला पहला वड्डी वड्याई जा वड्डा नाओ वड्डी वड्याई जा सच न्याओ वड्डी वड्याई जा नहचल था वड्डी वड्याई जाना लाओ वड्डी वड्याई बजा सब भाओ वड्डी वड्याई जा पशुनाथ वड्डी वड्याई जा प्या पनान कारण कथन जाए किता करना सब जाए महला दूजा ए जग सच्चा की है कुकड़ी सच्चे का विच वास एक ना हुक्म समाए ले एक ना हुक्म करे विनाश एक ना भाणा काट ले एक ना माया विच निवास ए प्या अपना आख ना जापे जे किसे आना रास नान गुरमुख जाणिया जाखो आप करे प्रकाश पौड़ी नानक जीव पाए कर लिख नावा धर्म बहाल लिया उत्ता सच्चे ही सच निबड़ा जन वाकड़े जे जच मार लिया था ना पायन कूड़िया मोह काला दो जग चार लिया तेरा नाय रते से जन के हर गए थे ठगन वाले लिख नावा धर्म बहाल लिया श्लोक महला पहला विस्माद नाद विस्माद बेस्माद जीव समाद भेद विस्माद रूप विस्माद रंग विस्माद नांगे फिरा जंत विस्माद पौन विस्माद पाणी विस्माद अग्नि खेडा वडाणी विस्माद धरती विस्माद खाणी विस्माद साध लगा प्राणी विस्माद संयोग विस्माद वियोग विस्माद भुख विस्माद भोग विस्माद सिफत विस्माद सा लाह विस्माद उजड़ विस्माद राह विस्माद नेड़ा विस्माद दूर विस्माद वेखा हाजरा हजूर वेख वडाण रहा विस्माद नानक भुजन पूरा भाग महला पहला कुदरत सा कुदरत सुनिया कुदरत भाव सुखसार कुदरत पाताली आकाशी कुदरत सर्ब आकार कुदरत वेद प्राण देवा कुदरत सर्ब विचार कुदरत खाना पीना पहनण कुदरत सर्ब प्यार कुदरत जाति जिनसी रंगी कुदरत चीज हान कुदरत नेकियां कुदरत बदियां कुदरत मान अभिमान कुदरत पौन पानी बैसंतर कुदरत धाती खाक साफ तेरी कुदरत कादर करता पाकि नाही पाक नानक हुक्म अंदर वेखा वरता ताक ताक पौड़ी आपी ने आप भोके भोग भोके हासमण भोसदा वड्डा हुआ दुनीदार गल संगल गत चला घत चलाया अग्गै कारणी कीर्त वाचिया पहले का कर समझाया थाओ ना हो भी पौंदी हुण सुनया करो आया मन अंधे जन गवाया श्लोक महला पहला ਭੈਵਿਚ ਪਾਉਣ ਵੈ ਸਤਵਾਹ ਭੈਵਿਚ ਲੱਖ ਚੱਲਾਂ ਲੱਖ ਦਰਿਆਓ ਭੈਵਿਚ ਅਗਨ ਕੱਢਾ ਵਿਕਾਰ ਭੈਚ ਧਰਤੀ ਦੱਬੀ ਭਾਰ ਭੈਵਿਚ ਇੰਦ ਫਿਰਾ ਸਿਰ ਭਾਰ ਭੈਵਿਚ ਰਾਜਾ ਧਰਮ ਦੁਆਰ ਭੈਵਿਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਚਲਤ ਨਾ ਅੰਤ ਭੈਵਿਚ ਸਤਬੁਤ ਸਰਨਾਥ ਭੈਵਿਚ ਆਡਾਣੇ ਆਕਾਸ਼ ਭੈਵਿਚ ਉਦ ਮਹਾਮਲ ਸੂਰ ਭੈਵਿਚ ਆਵਾਜਾਵਾਂ ਪੁਰ ਸਕ ਲਿਆ ਭਉ ਲਿਖਿਆ ਸਿਰਲੇਖ ਨਾਨਕ ਨਿਰਭਉ ਨਿਰੰਕਾਰ ਸੱਚ ਏਕ ਮਹੱਲਾ ਪਹਿਲਾ नानक निरपुर निरंकार हो के राम रवाल कहते कन कहानियां कहते वेद विचार कहते नचा मंगते गड़मड़ पूरा ताल बाचारी बाचार मैं काय कटै बाजार गावा राजे रानियां बोला आलप तार लख टक्या के मुंदड़े लख टक्या के हार जतन पाया नानका से तन हुआ चार ज्ञान ना गली ढूंढिया कतना करना सार ਕਰ ਮਿਲਾ ਤਾਂ ਪਾਈ ਐ ਹੋਰ ਕਿ ਹੁਕਮਤ ਹੁਕਮ ਅਖਵਾਰ ਪੌੜੀ ਨਦਰ ਕਰਾਂ ਜੇ ਆਪਣੀ ਤੇ ਨਦਰੀ ਸਤ ਤਾਂ ਨਦਰੀ ਸਤਿਗੁਰ ਪਾਇਆ ਇਹ ਜੀਓ ਬਹੁਤ ਜਨ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਿਆ ਸਤਿਗੁਰ ਜੀ ਵਰਦਾਤਾ ਕੋ ਨਹੀਂ ਸਭ ਸੁਣਿਓ ਲੋਕ ਸੁਭਾਅ ਸਤਿਗੁਰ ਮਿਲਿਆ ਸੱਚ ਪਾਇਆ ਜਿਨ ਵਿੱਚੋਂ ਆਪ ਹੋਇਆ ਜਿਨ ਸੱਚੋ ਸੱਚ ਬੁਝਾਇਆ ਸਲੋਕ ਮਹੱਲਾ ਪਹਿਲਾ ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ ਗਹਿਣੇ ਪਾਉਣ ਪਾਣੀ ਬਿਸੰਤਰ ਚੰਦ ਸੂਰਜ ਅਵਤਾਰ ਸਗਲੀ ਧਰਤੀ ਮਾਲ ਧਨ ਵਰਤਨ ਚੰਦ ਸਰਬ ਜਾਲ ਨਾਨਕ ਮੂਸਾ ਗਿਆਨ ਵਿਹੋਣੀ ਖਾਇ ਗਿਆ ਚਮਕਾਲ ਮਹੱਲਾ ਪਹਿਲਾ ਵਾਇਨ ਚੇਲੇ ਨੱਚਣ ਗੁਰ ਪੈਰ ਹਰਲਾਇਨ ਫੇਰਨ ਸਿਰ ਉਡਰਾਵਾ ਝਾਟਾ ਪਾਏ ਉਡ ਉਡਰਾਵਾ ਝਾਟਾ ਪਾਏ ਵੇਖਾ ਲੋਕ ਹੱਸਾ ਘਰ ਜਾਏ ਰੋਟੀਆਂ ਕਾਂਡ ਪੂਰਾ ਤਾਲ ਆਪ ਛੜਾ ਧਰਤੀ ਨਾਲ ਗਾਵਨ ਕੋਪੀਆਂ ਗਾਵਨ ਕਾਮ ਰਕਾਵਨ ਸੀਤਾ ਰਾਜੇ ਰਾਮ ਨਿਰਭਉ ਨਿਰੰਕਾਰ ਸੱਚ ਨਾਮ ਜਾ ਕੇ ਕੀਆ ਸਗਲ ਜਹਾਨ ਸੇਵਕ ਸੇਵਾ ਕਰਮ ਚੜਾਓ ਭਿੰਨੀ ਰਹਿਣ ਚ ਨਾਮ ਚਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰ ਲੰਘਾਏ ਪਾਰ ਕੋਲੂ ਚਰਖਾ ਚੱਕੀ ਚੱਕ ਥਲ ਵਰੋਲੇ ਬਹੁਤ ਅਨੰਤ ਲਾਟੂ ਮਾਂ ਦਾਣੀਆਂ ਅਨਗਾ ਪੰਖੀ ਭਾਉਂਦੀਆਂ ਲੈਣ ਨਾ ਸਾਸ ਹੋਇਆ ਝਾੜ ਪਵਾਈਆ ਜੰਤ ਨਾਨਕ ਭਾਉਂਦਿਆ ਗਾਤ ਨਾਥ ਬੰਧਨ ਬੰਤ ਪਵਾਏ ਸੋਏ ਪੈਂ ਕਿਰਤ ਨੱਚਾ ਸਭ ਕੋਈ ਨੱਚ ਨੱਚ ਹੱਸਾ ਚੱਲਾਂ ਸੁਰੇ ਉੜ ਨਾ ਜਾਹੀ ਸਿੱਧ ਨਾ ਹੋਈ ਨਚਨ ਕੁਦਨ ਮਨ ਕਾ ਚਾਉ ਨਾਨਕ ਜਨ ਮਨ ਭਾਉ ਤ ਨਾ ਮਨ ਭਾਉ ਪੌੜੀ ਨਾਉ ਤਰਾ ਨਿੰਕਾਰ ਹਰ ਨਾਇ ਲੈ ਨਰਕ ਨ ਜਾਇਆ ਜੀਵ ਪਿੰਡ ਸਭ ਤਿਸ ਦਾ ਦੇਖਾ ਜਾ ਗੋਇਆ ਜੇ ਲੋੜਾ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਆ ਜੇ ਚਰਵਾਣਾ ਪਰ ਹਰਾ ਜਦ ਸਵੇਰ ਕ ਜਾਰ ਵੇਸ ਕਰੇਂਦੀ ਆਇਆ ਕੋ ਰਹਿ ਨਾ ਭਰੀਆ ਪਾਈਆ ਸਲੋਕ ਮਹੱਲਾ ਪਹਿਲਾ ਮੁਸਲਮਾਨਾ ਸਾਹਿਬ ਸ਼ਰੀਅਤ ਪੜ ਪੜ ਕਰਾਇਆ ਵਿਚਾਰ ਬੰਦੇ ਸੇ ਜੇ ਪਾਵਾਂ ਵਿੱਚ ਬੰਦੀ ਵੇਖਣ ਕੋ ਦੀਦਾਰ ਹਿੰਦੂ ਸਾਹ ਲਾ ਹਿੱਸਾ ਲਾਹਨ ਦਸ ਰੂਪ ਭਾਰ ਤੀਰਥ ਨਾਵਾਂ ਅਰਚਾ ਪੂਜਾ ਅਗਰ ਵਾਸਦੈ ਕਾਰ ਜੋ ਜੋਗੀ ਸੁਨ ਧਿਆਵਨ ਜਿੱਥੇ ਲੱਖ ਨਾਮ ਕਰਤਾਰ ਸੁਖ ਮੂਰਤ ਨਾਮ ਰੰਜਨ ਕਾ ਆਕਾਰ ਸਤੀਆਂ ਮਨ ਸੰਤੋਖ ਉਪਜਾ ਦੇਣਾ ਕਹਿ ਵਿਚਾਰ ਦੇ ਤੇ ਮੰਗਾ ਸਹਿਸਾ ਗੁਣਾ ਸੋਭ ਕਰੇ ਸ਼ਿਵ ਸੰਸਾਰ ਚੋਰਾਂ ਜਾਰਾਂ ਤੈ ਕੁੜਿਆਰਾ ਖਾਰਾ ਬਾਬੇ ਕਰ ਇਹ ਖੋਂਦਾ ਖਾਏ ਚੱਲਾ ਇਹ ਥਾਂ ਤੇ ਨਾਪੇ ਕਾ ਏਕਾਰ ਜਲ ਥਲ ਜੀਆਂ ਪੂਰੀਆਂ ਲੋਵਾਂ ਆਕਾਰ ਆਕਾਰ ਉਹ ਜਿਹਾ ਕਸੋ ਤੂੰ ਹਾਂ ਜਾਣਾ ਤੇ ਨਾਪ ਤੇਰੀ ਸਾਰ ਨਾਲ ਭਗਤਾਂ ਭੁੱਖ ਸਲਾਣ ਸੱਚ ਨਾਮ ਆਧਾਰ ਸਦਾ ਆਨੰਦ ਰਹਿ ਦਿਨ ਰਾਤੀ ਗੁਣ ਮੱਥਿਆ ਪਾਸ਼ਾਰ ਮਹੱਲਾ ਪਹਿਲਾ ਮਿੱਟੀ ਮੁਸਲਮਾਨ ਕੀ ਪੈੜਾ ਪਈ ਘੁਮਿਆਰ ਘਰ ਭਾਂਡੇ ਅੱਠਾਂ ਕੀਆਂ ਜਲਦੀ ਕਰੇ ਪਕਾਰ ਜਲ ਝੜ ਰੁਬਾ ਬੱਪੜੀ ਝਾੜ ਝੜ ਪਵਾਂ ਗਿਆ ਨਾਨਕ ਜਨ ਕਰਤਾ ਕਾਣ ਕੀਆ ਸੋ ਜਾਣਾ ਕਰਤਾਰ ਪੌੜੀ
बिन सतगुर के ना पायो, बिन सतगुर के ना पाया, सतगुर विच आप रखे उनकर प्रगटाक सुनाया, सतगुर मिलया सदा मोहता जिन विचों मोह चुकाया, उत्तम यह विचार है जिन सच्चे सोचित लाया, जग जीवन दाता पाया, श्लोक महला पहला, हों विच आया हों विच गया, हों विच जमया हों विच मुआ, हों विच दिता हों विच लया, हों विच खटिया हों विच गया, हों विच सचियार कुड़ियार, हों विच पाप पुन विचार, हों विच नारक स्वर्ग अवतार, हों विच हसा हों विच रोवा, हों विच भरिया हों विच तोवा, हों विच जाति जनसी कोवा, हों विच मूर्ख हों विच सियाणा, मोख मोत की सार न जाना, हों विच माया हों विच छाया, हों मैं कर कर जंत उपाया, हो मैं बूझा तांदर सूझा, ज्ञान विहूणा कथ कथ लूझा, नानक हुक्मी लिखिया लेख जिहा वेख तिहा वेख महला दूजा, हो मैं इहा जाता हो मैं करु कमाए, हो मैं ई बंधना पित जो नहीं पाए, हो मैं कितों उपजा के संजम इह जाए, हो मैं इहो हुक्म है पया खिरत फहराए, हो मैं दीर्घ रोगा दारू भेस माहे, कृपा करे जे अपनी तां गुर का शाल कमाहे, नानक है सुनो जनो इत संजम दुख जाहि पौड़ी, सेव कीती संतोखी जिनी सचो साजत्या, उन्नी मंदे पैर न रखो कर सोकर धर्म कमाया, उन्नी दुनिया तोड़े बंधना, अन पानी थोड़ा खाया, तुम बख्शिशी अगला नित देवा चढ़ा सवाया, वडियाई वड्डा पाया, श्लोक महला पहला, परखां बैरखां तीर्थां तट्टां मेघां खेतां दीपां लोआं मंडलां खंडां वर भंडां, अंडर जी उत्पजा खाणी सेहत अजा सो मैं जाने, नानका सरा मेरा जनता, नानक जन तो पाए गए संभाल ले सब, नान जन करता करना के चिंता पे करनी, ता सो करता चिंता करे जन अपाया, जग तैस जोहारी स्वास्थ तैस तैस दीवान अभागे, नान सचे ना मिल क्या टिका क्या टिका क्या तग, महला पहला नक चंगी नेकियां चंगियाँ, लख पना प्रवान लख तब ऊपर तीर्थां सह जोग पे बाण रसा, लख सूतन संग्राम है लाख सूतन संग्राम, राणमा छुटा प्राण, लाख सोती लाख ज्ञान तन पढ़िया पाठ प्राण, जनकर्ता कारण किया लिखा आवन जा, नानक मति मिथ्या कारण सच्चा निशान पौड़ी, सच्चा साहब एक तो जन सचो सच वरताया, जन तू जस तू देह तस मिला सच नी सच कमाया, जैस तू देह तस मिला सच तत् नी सच कमाया, सतगुर मिला सच पाया, जन कह हरदा सच वसाया, मूर्ख सच ना जानी मन मुखी जन गवाया, बिच दुनिया काहे आया, श्लोक महला पहला, पड़ पड़ गड्डी लदी है, पड़ पड़ भरियाँ साथ ही, पड़ पड़ बेड़ी पाई है, पड़ पड़ गड्डिया खाद पड़ियाँ जिते, बरस बरस पड़ियाँ जिते, सा मास पढ़िया जेती आरजा पढ़ी है जेते सासे, नानक लिखा गल होर हो मैं चकना झाक, महला पहला लिख लिख पढ़िया तेता कड़िया, बहुत तीर्थ भव्या ते तो लगा, बहुत भे किया देह दुख दिया, सौह वे जिया अपना किया, अन्न खाया साथ गवाया, बहुत दुख पाया दूजा पाया, बसना पहरा एनस कहरा, मोहन वगूता क्यों जाकर गुरबिन सूता, पौगो पिताणा अपना किया, कमाणा अलमल खाई सिर शाही पाई, मूर्खन दा पद गवाई विण ना वख थाए ना पाई, रह बाणी मड़ी मसाणी अंध ना जाणा, फिर पछताणी सतगुर भेटे सो सुख पाए, हर का नाम मन वसाए, नानक नदर करे सो पाए, आसन दे सिते नह केवल होमा शब्द जलाए पौड़ी, भात तेरा मन भाव दे दर सोहन कीर्त गाम ते, नार करमा बाहर दर ढो न लहनी धाम दे, एक मूल न बुझना अपना अन हुंदा आप गुणा दे, हों ढाडी का नीच जात होर उत्तम जात सदाएं दे, तन मंगा जित जा ध्याय दे, श्लोक महला पहला, कूट राजा कूट भाजा कूट सब संसार, कूट मंडप कूट माड़ी कूट बैठ संहार, कूट सेना कूट रूपा कूट पहनहार, कूट काया कूट कपड़ कूट रूप पार, कूट मियाँ कूट बीबी खप होए खार, कूट कूड़ा नेह लगा विसरा करतार, नार किस नाल की जा दोस्ती सब जाग चलन हार, कूट मिठा कूट माख कूट डोबे पूर, नानक खाना बेनती जो तद बाज, कूड़ो कूड़ महला पहला, साजता पर जानिया जा हृदय सच्चा होए, कूट की मल उतरा तन करे अच्छा तो, साजता पर जानिया जा साज धरे प्यास ना हो, सुन मन रहती है पाए मुख दवा, साजता पर जानिया जा जोस जाना जियो, धरत काया साध गए विच देह करता बीवे, साजता पर जानिया जा सिख सची ले जा दया जाने जी की किस पुन दान करे, साजता पर जानिया जा आत्म तीत कर नवा, सतगुरु नु पुछ के बहरा करे नवा, साजता सब न होए दारू पाप कटे धोए, नानक खाने बेनती जन सच पल होए, पौड़ी दान मेहंडा तली खा जे मेरा तमस्तक लाए, कूड़ा लाल छड़िया होए एक मन लाग फल ते वेहो पाए जे वे ही कार कमाइया, जे होवा पूर्व लिखिया तो तुरत ना दी पाइया, मैं थोड़ी सेव गुआईया, श्लोक महला पहला, सचकाल कुड़ वर्त्या कल काल कबेताल, बियो बीज पत लै के अक उगवा दाल, जे एक होए तो उगवा रुत्ती हुरुत होए, नानक पाहे बाहरा कोरे रंग ना सोए, भै विच घुम चढ़ाइया शर्म पाह तन होए, नान पाती जेर पा कूड़ा सोए ना कोई, महला पहला लभ पाप ते राजा मैं कूड़ हुआ सिकदार, नकाम नेवता पुछिया बह बह करे विचार, अंधी रेत ज्ञान होनी पाए परे मरदान, ज्ञानी नचे वाजे वावा रूप करा शिंगार, उचे कूकै वाला गावा चौदा का विचार, मूर्ख पंडित हुकमत हुजत संजा करा प्यार, धर्मी धर्म करांगा वावा मंगा मुक्त वास, जति सदावा जोत ना जाना छड़ बह कर बार, सब को पूरा आपे हुआ घट ना कोई आख्या, पत परवाना पिछे पाइया, ता नानक तोला जापा महला पहला, वजिस वजग नानका सच्चा वेखा सोए, सब निशाला मारियां करता करे सोए, अगै जात न जोर है अगै जियो नवे जन की लेख है, पात पै चंगे सही के पौड़ी, धर कर्म च नग तुत पाया,
ਤਾਂ ਤਿੰਨੀ ਖਸਮ ਤੇ ਆਇਆ ਇਹਨਾਂ ਧੌਰ ਕਰਮ ਜਿੰਨਾ ਕੋ ਤੁਧ ਪਾਇਆ ਤਾਂ ਤਿੰਨੀ ਖਸਮ ਤੇ ਆਇਆ ਇਹਨਾਂ ਜਨਤਾ ਕਹਿ ਬਸ ਕਿਛ ਨਾ ਹੀ ਤੁਧ ਵੇ ਕੀ ਜਗਤ ਉਪਾਇਆ ਇੱਕ ਨਾਨਕ ਤੁਧ ਮੇਲਾ ਇੱਕ ਆਪੋ ਤੁਧ ਖਵਾਇਆ ਅਗੋ ਕਿਰਪਾ ਤੇ ਜਾਣਾ ਜਿੱਥੇ ਤੁਧ ਆਪ ਜਾਇਆ ਸਹਿ ਜਹੀ ਸਾਜ ਸਮਾਇਆ ਸਲੋਕ ਮਹੱਲਾ ਪਹਿਲਾ ਦੁੱਖ ਦਾਰੂ ਸੁਖ ਰੋਗ ਪਿਆ ਜਾ ਸੁਖਤਾਮ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾ ਹੀ ਚਾਹੋ ਕਰਨਾ ਹੋਈ ਬਲਿਹਾਰੀ ਕੁਲ ਤਵੱਸਿਆ ਤੇਰਾ ਅੰਤ ਨਾ ਜਾਈ ਲੱਖਿਆ ਰਹਾਉ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਆ ਸੱਚਾ ਸਾਹਿਬ ਸਹਿ ਸਵਾਲ ਅੰਜਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆਂ ਬਾਤਾਂ ਜੋ ਕਿਛ ਕਰਨਾ ਸੋ ਕਰ ਰਿਹਾ ਮਹੱਲਾ ਦੂਜਾ ਯੋਗ ਸ਼ਬਦੰਗ ਗਿਆਨ ਸ਼ਬਦੰਗ ਵੇਦ ਸ਼ਬਦੰਗ ਬ੍ਰਾਹਮਣ ਖੱਤਰੀ ਸ਼ਬਦੰਗ ਸੂਰ ਸ਼ਬਦੰਗ ਸੂਦਰ ਸ਼ਬਦੰਗ ਪ੍ਰਾਕਰਤਾ ਸਭ ਸ਼ਬਦੰਗ ਇੱਕ ਜਾਣ ਸ਼ਬਦੰਗ ਜੇ ਕੋ ਜਾਣਾ ਦਿਓ ਭੇਉ ਨਾਨਕ ਤਾ ਸਭ ਦਾ ਦਾਸ ਹੈ ਸੋਈ ਨਿਰੰਜਨ ਦਿਓ ਮਹੱਲਾ ਦੂਜਾ ਏ ਕ੍ਰਿਸ਼ਨੰਗ ਸਰਬ ਦੇਵਾ ਦੇਵ ਦੇਵਾ ਤਾ ਆਤਮਾ ਆਤਮਾ ਵਾਸ ਦੇਵਸ ਹੈ ਜੋ ਕੋ ਜਾਣਾ ਪਿਓ ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦਿਓ ਮਹੱਲਾ ਪਹਿਲਾ ਕੁੰਭੇ ਬਦਾ ਜਰ ਹੈ ਜਲ ਬਿਨ ਕੁੰਭ ਨਾ ਹੋਏ ਗਿਆਨ ਕਬਦਾ ਮਗ ਮਨ ਰਹਿ ਗੁਰ ਬਿਨ ਗਿਆਨ ਨਾ ਹੋਏ ਪੌੜੀ ਪੜਿਆ ਹੋਵੈ ਗੁਨਾਹਗਾਰ ਤਾਂ ਉਮੀ ਸਾਧਨਾ ਮਾਰੀਆ ਜਿਹਾ ਕਾਲੇ ਕਾਲਨਾ ਤੇ ਵੇਹੋ ਨਾ ਉਪਚਾਰੀਆ ਐਸੀ ਕਲਨਾ ਖੇਡੀਆ ਜਿੱਦਾਂ ਗਾ ਗਿਆ ਹਾਰੀਆ ਪੜਿਆ ਅਤੇ ਉਮੀਆਂ ਵਿਚਾਰ ਅੱਗੇ ਵਿਚਾਰਿਆ ਮੋਹ ਚੱਲੈ ਸੋ ਅੱਗੇ ਮਾਰੀਆ ਸਲੋਕ ਮਹੱਲਾ ਪਹਿਲਾ ਨਾਨਕ ਮੇਰ ਸ੍ਰੀ ਕਾ ਇੱਕ ਰੱਥ ਇੱਕ ਰਥਵਾ ਜੁਗ ਜੁਗ ਫੇਰ ਵਟਾਈ ਹੈ ਗਿਆਨੀ ਪੁੱਜਿਆ ਤਾਂ ਹੈ ਸਾਜੁਗ ਰੱਥ ਸੰਤੋਖ ਕਾ ਧਰਮ ਅਗਰ ਅਥਵਾ ਤ੍ਰੇਤਾ ਰੱਥ ਜਥੈ ਕਾ ਜੋਰ ਅਗਰ ਅਥਵਾ ਦੁਆਪਰ ਰੱਥ ਪੈ ਕਾ ਸੱਤ ਅਗਰ ਅਥਵਾ ਕਲਯੁਗ ਰੱਥ ਅਗਰ ਕਾ ਕੂੜ ਅਗਰ ਅਥਵਾ ਮਹੱਲਾ ਪਹਿਲਾ ਸਾਮ ਕਹਿ ਸੈ ਤੰਬਰ ਸਵਾਮੀ ਸੱਚ ਮੈਂ ਆਛਾ ਸੱਚ ਰਹੇ ਸਭ ਕੋ ਸੱਚ ਸਮਾਵਰ ਕਹਿ ਰਿਹਾ ਭਰਪੂਰ ਰਾਮ ਨਾਮ ਦੇਵਾ ਮਸੂਰ ਨਾਇ ਲਿਆ ਪ੍ਰਾਸ਼ ਜਾਇ ਨਾਨਕ ਤੋਂ ਮੁੱਖ ਅੰਤਰ ਪਾਹੇ ਜੁਜ ਮੈਂ ਜੋਰ ਸ਼ਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਪਿਆ ਪਾਰ ਜਾਤ ਗੋ ਪੀਲਾ ਐ ਬਿੰਦਰਾ ਬਨ ਮੈਂ ਰਾਂਕਿਆ ਕਲ ਮੈਂ ਬੇਦ ਅਥਰਬਣ ਹੋਆ ਨਾਉ ਖੁਦਾਈ ਅੱਲਾ ਪਿਆ ਨੀਲ ਬਾਤਰ ਲੇ ਕੱਪੜੇ ਪਹਿਰੇ ਤਰਕ ਬਿਠਾਣੀ ਅਮਲਕਿਆ ਚਾਰੇ ਵੇਦ ਹੋਏ ਸਚਿਆਰ ਪੜਾ ਗੁਣਾ ਤਿੰਨ ਚਾਰ ਵਿਚਾਰ ਭਾਵ ਬਦਕਾ ਨੀਸ ਦਾਇ ਤੋ ਨਾਨਕ ਮੁੱਖ ਅੰਤਰ ਪਾਏ ਪੌੜੀ ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਮਾਲਾ ਜਨਕਾਰ ਅਵਦੇਸ਼ ਗਿਆਨ ਅੰਜਨ ਦੀਆ ਇਹਨੇ ਨੇਤਰੀ ਜਗਤ ਨਿਹਾਲਿਆ ਖਤਮ ਛੋੜ ਤੂੰ ਜੇ ਲੱਗੇ ਡੁੱਬੇ ਸੇਵਣ ਜਾ ਰਿਹਾ ਸਤਿਗੁਰੂ ਹੈ ਬੋਹਤਾ ਫਿਰ ਲਗਨਾ ਵਿਚਾਰਾ ਕਿ ਕਿਰਪਾ ਪਾਰ ਉਤਾਰਿਆ ਸਲੋਕ ਮਹੱਲਾ ਪਹਿਲਾ ਸਿਮਰ ਰੁੱਖ ਸਰਾਇਰਾ ਆਤ ਦੀਰਘ ਅਤ ਮੁੱਚ ਉਹ ਜੇ ਆਵੈ ਆਸਕਾਰ ਜਾਹੇ ਨਿਰਾਸੇ ਕਹਿਤ ਫਲ ਪੁੱਕੇ ਫੁੱਲ ਬਕ ਬਕੇ ਕੰਮ ਨਾ ਆਵੈ ਪਤ ਮਿੱਠਤ ਨੀਵੀ ਨਾ ਕਾ ਗੁਣ ਚੰਗਾਈਆਂ ਤਾਂ ਸਭ ਕੁੰਨੇ ਵੈ ਆਪ ਕੋ ਪਰ ਕੁੰਨੇ ਬਨਾ ਕੋਈ ਧਤ ਰਾਜੂ ਤੋਲੀਆ ਨਿਵੈ ਸਗੌਰਾ ਹੋਏ ਅਪਰਾਧੀ ਤੂਣਾ ਨਿਵੈ ਜੋ ਹੰਤਾ ਮਿਰਗਾ ਹੈ ਸੀਸ ਨਵਾਏ ਕਿਆ ਥੀ ਅਚਰਿਤ ਦੇ ਜਾਹੇ ਮਹੱਲਾ ਪਹਿਲਾ ਪਾਠ ਪੁਸਤਕ ਸੰਧਿਆ ਬਾਦੰਗ ਸਿਲ ਪੂਜਿਸ ਬਗਲ ਸਮਾਧੰਗ ਮੁਖੂ ਝੂਠ ਵੇ ਪੁੱਖਣ ਸਾਰੰਗ ਤਰਿਆ ਪਾਲ ਤੇ ਹਾਲ ਵਿਚਾਰੰਗ ਗਲਮਾਲਾ ਤਿਰਕ ਲਾਟਣ ਦੇ ਧੋਤੀ ਬਸ ਤਰਕ ਪਾਟਣੇ ਜੇ ਜਾਣਸ ਬ੍ਰਹਮੰ ਕਰਮੰਗ ਸਾ ਪੋਕਟ ਨਿਸ਼ਚੋ ਕਰਮ ਕੋਹ ਨਾਕ ਨਿਸ਼ਚੋ ਧਿਆਵੈ ਵਿਣ ਸਤਿਗੁਰ ਵਾਟ ਨਾ ਪਾਵੈ ਪੌੜੀ ਕਪੜ ਰੂਪ ਸਹਾਵਣਾ ਛੱਡ ਦੁਨੀਆਂ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਹੁਕਮ ਕੀ ਮਨ ਭਾਵਦੇ ਰਾਹ ਭੀੜੈ ਅੱਗੇ ਜਾਵਣਾ ਨੰਗਾ ਦੋਜਕ ਚਾਲਿਆ ਤਾਂ ਬਿਸਾ ਖਰਾ ਡਰਾਵਣਾ ਕਰ ਔਗਣ ਪਛੋ ਤਾਵਣਾ ਸਲੋਕ ਮਹੱਲਾ ਪਹਿਲਾ ਦਿਆ ਕਪਾ ਸੰਤੋਖ ਸੁ ਜਤ ਗੰਧੀ ਸੱਤ ਵਟ ਏ ਜਨਿਉ ਜੀ ਕਾ ਹੈ ਤਾਂ ਪਾਂਡੇ ਕਾ ਨਾ ਹੈ ਤੱਟਾ ਨਾ ਨਾ ਮਨ ਲੱਗਾ ਨਾ ਹੈ ਜਲਣਾ ਚਾਹੇ ਧਨ ਸਮਾਨ ਸ ਨਾਨਕਾ ਜੋ ਗੱਲ ਚੱਲੇ ਪਾਏ ਚੌਕੜ ਮੁੱਲ ਅਣਾਇਆ ਬਹਿ ਚੌਕਾ ਪਾਇਆ ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਤੇ ਆ ਉਹ ਮੋਹ ਝੜ ਪਿਆ ਵੇ ਤੱਗਾ ਗਿਆ ਮਹੱਲਾ ਪਹਿਲਾ ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੁੜੀਆਂ ਲੱਖ ਕਾਰ ਲੱਖ ਠੱਗੀਆਂ ਪਹਿਰਨਾਮੀਆਂ ਰਾਤ ਦੈਂਸਲੀ ਨਾਲ ਤੱਕ ਪਾਹੋਂ ਕੱਤੀਆ ਬਾਹਮਨ ਵੱਟਿਆ ਏ ਕੋਹ ਬੱਕਰਾ ਰਨਖਾਇਆ ਸਭ ਕੁਆਕਾ ਪਾਏ ਹੋਏ ਪੁਰਾਣਾ ਸੁੱਟਿਆ ਭੀ ਫਿਰ ਪਾਈਆ ਹੋਰ ਨਾਲ ਤੱਗ ਨਾ ਟੁੱਟੇ ਜੇ ਤੱਗ ਹੋਵਾ ਜੋਰ ਮਹੱਲਾ ਪਹਿਲਾ ਨਾ ਮੰਨਿਆ ਭਾ ਦੂਜਾ ਸਾਹ ਲਾਈ ਸਾਸੂ ਦਰਗਾਹ ਅੰਦਰ ਭਾਈ ਤਗ ਨਾ ਤੂਠ ਸਬੂਤ ਮਹੱਲਾ ਪਹਿਲਾ ਤਗ ਨਾ ਇੰਦਰੀ ਤਗ ਤਗ ਨਾ ਇੰਦਰੀ ਤਗ ਨਾ ਨਾਰੀ ਭਲਕੇ ਥੁੱਕ ਪਵਾਨ ਦਾੜੀ ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜਿਹਵਾ ਤਗ ਨਾ ਅੱਖੀ ਵੇ ਤਾਗਾ ਆਪੇ ਵੱਤਾ ਵਰਤਾਗੇ ਅਵਰਾ ਘੱਤਾ ਲੈ ਭਾੜ ਕਰੇ ਵਿਆਹ ਕਰ ਘਾਗਲ ਦੱਸੇ ਰਾਹ ਸੁਣ ਵੇਖੋ ਲੋਕਾਂ ਇਹ ਵਡਾਣ ਮਨਦਾ ਨਾ ਉਸ ਜਾਣ ਪੌੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਥਾ ਸਾਈ ਕਾਰ ਕਰਾਏ ਸੀ ਸੋ ਸੇਵਕ ਸੇਵਾ ਕਰੇ ਜਿਤੋਂ ਹੁਕਮ ਮਨਾਏ ਸੀ ਹੁਕਮ ਮੰਨਿਆ ਹੋਆ ਸ ਪ੍ਰਵਾਨਤਾ ਕਸਮੈ ਕਾ ਮਹਿਲ ਪਾਏ ਸੀ ਕਸਮੈ ਭਾਵਾ ਸੋ ਕਰੇ ਮਨੁ ਚਿੰਦਿਆ ਸੋ ਫਲ ਪਾਏ ਸੀ ਤਾਂ ਧਰਗਾ ਪਹਿਦਾ ਜਾਏ ਸੀ ਸਲੋਕ ਮਹੱਲਾ ਪਹਿਲਾ ਗੋ ਬ੍ਰਾਹਮਣ ਕੌਕਰ ਲਾਵੋ ਗੋ ਬਰਤਾ ਨਾ ਜਾਈ ਧੋਤੇ ਟਿੱਕਾ ਤੈ ਜਾ ਪਾਲ ਧਾਰਨ ਲੇਸ਼ਾ ਖਾਈ ਅੰਤਰ ਪੂਜਾ ਭੜਕ ਤੇ ਮਾ ਸੰਜਮ ਤੁਰਕਾ ਭਾਈ ਛੋਟੀ ਲੇ ਪਾ ਖੰਡਾ ਨਾਮ ਲੈ ਜਾਹੇ ਤਰਨ ਦਾ ਮਹੱਲਾ ਪਹਿਲਾ ਮਾਨਸ ਗਾਣੇ ਕਰੇ ਨਵਾਜ਼ ਸ਼ਰੀਫ ਗਾਇਨ ਤਿੰਨ ਗੱਲ ਤਾਗ ਏ ਤਿੰਨ ਘਰ ਬ੍ਰਾਹਮਣ ਪੂਰਾ ਨਾਥ ਉਹਨਾਂ ਪਿਆ ਵੈ ਓਈ ਸਾਰਾ ਸਾਧ ਏ ਕੁੜੀ ਰਾਸ ਕੁੜਾ ਵਪਾਰ ਕੋਟ ਕੋਰ ਬੋਲ ਕਰਾ ਆਹਾਰ ਸ਼ਰਮ ਧਰਮ ਘਾ ਡੇਰਾ ਦੂਰ ਨਾਨਕੂੜ ਰਿਹਾ ਭਰਪੂਰ ਮੱਥਾ ਟਿੱਕਾ ਧੇੜ ਧੋਤੀ ਕਖਾਈ ਹੱਥ ਸ਼੍ਰੀ ਜਗਤ ਕਾ ਸਾਈ ਨੀਲ ਬਾਥਰ ਪਹਿਰ ਹੋਇਆ ਪ੍ਰਵਾਨ ਮਲੇਸ਼ ਧਾਨ ਲੇ ਪੁਜਾ ਪ੍ਰਾਣ ਭਾਖਾ ਕ ਕੋਠਾ ਬੱਕਰਾ ਖਾਣਾ ਚੌਕੇ ਉੱਪਰ ਕਿਤਨਾ ਜਾਣਾ ਦੇਖਾ ਚੌਕਾ ਕੱਢੀ ਕਾਰ ਉੱਪਰ ਆਏ ਬੈਠੇ ਕੁਰਿਆਰ ਮਤ ਭਿੱਟਾ ਵੇ ਮਤ ਭਿੱਟਾ ਇਹ ਅੰਨ ਸਾਡਾ ਭਿੱਟਾ ਤਨ ਫਿੱਟੇ ਫੇਰੜ ਕਰੇ ਨ ਮਨ ਜੂਠਾ ਚੁਲੀ ਭਰੇਨ ਕਹੋ ਨਾਨ ਸੱਚ ਧਿਆਈਆ ਸੱਚ ਹੋਵੇ ਤਾਂ ਸੱਚ ਪਾਈਆ ਪੌੜੀ ਚਿੱਤੇ ਅੰਦਰ ਸਾਹਿਬ ਕੋ ਵੇਖ ਨਦਰੀ ਹੇਠ ਚਲਾਏਂਦਾ ਆਪੇ ਦੇ ਵਡਾਈਆਂ ਆਪੇ ਹੀ ਕਰ ਕਮਾ ਕਰਾਏਂਦਾ ਵੱਡੋ ਵੱਡਾ ਵਾਦ ਮੇਦਨੀ ਸਿਰ ਸਤੰਦੇ ਲਾਏਂਦਾ ਨਦਰ ਭੱਠੀ ਜੇ ਕਰੇ
ਨਦਰ ਅਪੱਠੀ ਜੇਕਰੇ ਸੁਲਤਾਨਾ ਘਾ ਕਰਾਇਦਾ ਦਰਮਗਨ ਭਿੱਖ ਨਾ ਪਾਇਦਾ ਸਲੋਕ ਮਹੱਲਾ ਪਹਿਲਾ ਜੇ ਮੁਹਾਕਾ ਘਰ ਮਹਿ ਪਿੱਤਰੀ ਤੇ ਅੱਗੇ ਵਸ ਸਿਆਣੀਆਂ ਪਿੱਤਰੀ ਚੋਰ ਕਰੇ ਵੱਡੀਆਂ ਹੱਦ ਲਾਲ ਕੇ ਮੁਸ ਪੀਏ ਕਰੇ ਨਾਨਕ ਅੱਗੇ ਸੋ ਮਿਲਾ ਜੇ ਖੱਟੇ ਘਾਲੇ ਦੇ ਮਹੱਲਾ ਪਹਿਲਾ ਜਿਉਂ ਜੋਰੂ ਸਰਨਾਵਣੀ ਆਵੈ ਪਾਰੋ ਵਾਲ ਜੂਠੇ ਜੂਠਾ ਮੁੱਖ ਵਸਾ ਨਿਤ ਨਿਤ ਹੋਏ ਖਵਾਰ ਸੁੱਚੇ ਇਹ ਨਾ ਆਖੀਆਂ ਬਹਿਣ ਜੇ ਪਿੰਡਾਂ ਤੋਏ ਸੁੱਚੇ ਸਹੀ ਨਾਨਕਾ ਜਨਮ ਵਸਿਆ ਸੋਏ ਪੌੜੀ ਤੁਰੇ ਪਲਾਣੇ ਪਾਉਣ ਵੇਖ ਹਰ ਰੰਗੀ ਹਰਮ ਸਮਾਰਿਆ ਕੋਠੇ ਮੰਡਪ ਮਾੜੀਆਂ ਲੈ ਬੈਠੇ ਕਰ ਪਾ ਸਾਰਿਆ ਚੀਜ਼ ਕਰਨ ਮਨ ਭਾਵਦੇ ਹਰ ਬੁਜਨ ਨਾਹੀਂ ਹਾਰਿਆ ਕਰ ਫਰਮਾਇਸ਼ ਖਾਇਆ ਵੇਖ ਮਹਿਲਤ ਮਾਣ ਵਸਾਰਿਆ ਜਰ ਆਈ ਚੋ ਬਨਹਾਰਿਆ ਸਲੋਕ ਮਹੱਲਾ ਪਹਿਲਾ ਜੇਕਰ ਸੁਤਕ ਮੰਨੀਆਂ ਸਭ ਦਾ ਸੁਤਕ ਹੋਏ ਕੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ ਜਿੱਥੇ ਦਾਣੇ ਆਣ ਕੇ ਜੀਆਂ ਬਾਜਣਾ ਕੋਏ ਪਹਿਲਾ ਪਾਣੀ ਜੀਓ ਹੈ ਜਿਤਰਿਆ ਸਭ ਕੋਏ ਸੂਤ ਕਿਉਂ ਕਰ ਰੱਖਿਆ ਸੂਤ ਪਵਰ ਸੋਏ ਨਾਨ ਸੂਤਕ ਇਹ ਨਾ ਉਤਰਾ ਗਿਆਨ ਉਤਾਰਾ ਤੋਏ ਮਹੱਲਾ ਪਹਿਲਾ ਨਾ ਮਨਕਾ ਸੂਤਕ ਲੋਭ ਹੈ ਜਿਹਾ ਸੂਤਕ ਕੂੜ ਅੱਖੀਂ ਸੂਤਕ ਵੇਖਣਾ ਪਰਤਰਿਆ ਪਰ ਧਨ ਰੂਪ ਕੰਨੀ ਸੂਤਕ ਕੰਨ ਪਹਿਲਾ ਇਤਬਾਰੀ ਕਾਹੇ ਨਾਨਕਾ ਸਾ ਆਦਮੀ ਬਦੇ ਜਾਂ ਪਰ ਜਾਹੇ ਮਹੱਲਾ ਪਹਿਲਾ ਸਭੋ ਸੁਤਕ ਭਰਮ ਹੈ ਦੂਜਾ ਲੱਗਾ ਜਾਏ ਜੰਮਨ ਮਾੜਨਾ ਹੁਕਮ ਹੈ ਭਾਣਾ ਆਵਾ ਜਾਏ ਖਾਣਾ ਪੀਣਾ ਪਵਿੱਤਰ ਹੈ ਦਿੱਤੋ ਨਿਰਜਕ ਸੰਭਾਹੇ ਨਾਨਕ ਜਿੰਨੀ ਗੁਰਮੁਖ ਪੁੱਜਿਆ ਤਿੰਨਾ ਸੁਤਕ ਨਾ ਹੈ ਪੌੜੀ ਸਾਹਿਬ ਸਤਿਗੁਰ ਵੱਡਾ ਕਰ ਸਹਿ ਲਾਹੀਆ ਜਿਸ ਵਿੱਚ ਵੱਡੀਆਂ ਵਡਿਆਈਆਂ ਸ਼ਹਿ ਮੇਲੇ ਤਾਂ ਨਦਰੀ ਆਈਆਂ ਜਾਂ ਤਸ ਭਾਣਾ ਤਾਂ ਮਨ ਵਸਾਈਆਂ ਕਰ ਹੁਕਮ ਮਸਤਕ ਹੱਥ ਧਾਰੇ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਸਸ਼ਹਿ ਤੁੱਠੈ ਨੌਨਤ ਪਾਈਆਂ ਸਲੋਕ ਮਹੱਲਾ ਪਹਿਲਾ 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 ਸੁੱਚਾ ਆਪ ਹੋਏ ਸੁੱਚਾ ਬੈਠਾ ਆਏ ਸੁੱਚਾ ਕੇ ਰੱਖੇ ਔਰ ਕੋਈ ਨਾ ਭਿੱਟੋ ਜਾਏ ਸੁੱਚਾ ਹੋਏ ਕੇ ਜੀਵਾ ਲੱਗਾ ਪਣ ਸਲੋਕ ਤਿੰਜਾਈ ਸੱਟਿਆ ਕਿਸੇ ਲੱਗਾ ਦੁੱਖ ਅੰਨ ਦੇਵਤਾ ਪਾਣੀ ਦੇਵਤਾ ਬੈ ਸੰਤਰ ਦੇਵਤਾ ਲੂਣ ਪੰਜਵਾਂ ਪਾ ਘਿਰਤਾ ਹੋਆ ਪਾਕ ਪਵਿੱਤ ਪਾਪੀ ਸੁਤਨ ਗੱਡਿਆ ਧੋਕਾ ਪਈਆਂ ਤਿਤ ਜਿਤ ਮੁੱਖ ਨਾਮ ਨ ਉਚਰਾ ਬੈ ਨਾਵ ਹੈ ਰਸ ਕਾਹੇ ਨਾਨਕੇ ਪੈ ਜਾਣੀਆਂ ਤਿਤ ਮੁੱਖ ਧੋਕਾ ਪਾਹੇ ਮਹੱਲਾ ਪਹਿਲਾ ਭੰਡ ਜਿੰਮੀਆਂ ਭੰਡ ਨਿੰਮੀਆਂ ਭੰਡ ਮੰਗਣ ਵਿਆਹ ਭੰਡੋ ਹੋਵਾ ਦੋਸਤੀ ਭੰਡੋ ਚੱਲਾ ਰਾਹ ਭੰਡ ਮੁਆ ਭੰਡ ਭਾਲੀਆ ਭੰਡ ਹੋਆ ਬੰਧਾਨ ਜਿਸ ਹੁਕਮ ਮੰਦਾ ਕਿਆ ਜਜ ਮੈਂ ਰਾਹ ਜਾਨ ਭੰਡੋ ਹੀ ਭੰਡ ਉਪਜਿਆ ਭੰਡਾ ਬਾਜ ਨਾ ਕੋਈ ਨਾਨਕ ਭੰਡਾ ਬਾਹਰਾ ਏਕੋ ਸੱਚਾ ਸੋਏ ਜਿਤ ਮੁਖ ਦਸ ਲਾ ਗਿਆ ਭਾਗਾ ਰਤੀ ਚਾਰ ਨਾ ਤੇ ਮੁੱਖ ਉਜਲੇ ਤੇ ਉਜਲੇ ਤੇ ਸੱਚਾ ਦਰਬਾਰ ਪੌੜੀ ਸਭ ਕੋ ਆਖੇ ਆਪਣਾ ਜਿਸ ਨਾ ਹੀ ਸੋਚਣ ਘੜੀਆ ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਆ ਜਾਂ ਰਹਿਣਾ ਨਾਹੀਂ ਐਤ ਜਾਗਤਾ ਕਾਇਤ ਗਰ ਭੰਡੀਆ ਮੰਦਾ ਕਿਸੇ ਨਾ ਆਖਿਆ ਪੜ ਅਖਰੇ ਹੋ ਬੁਝਿਆ ਮੁਰਖਾ ਨਾਲ ਨਾ ਲੁਝਿਆ ਸਲੋਕ ਮਹੱਲਾ ਪਹਿਲਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ ਫਿੱਕੋ ਫਿੱਕਾ ਸਦੀਆ ਫਿੱਕੇ ਫਿੱਕੀ ਸੋਏ ਫਿੱਕਾ ਦਰਗਾ ਸੁੱਟੀਆ ਮੁਸੁੱਖਾ ਫਿੱਕੇ ਪਾਏ ਫਿੱਕਾ ਮੁਰਖਾ ਆਖਿਆ ਪਾਣਾ ਲੈ ਸਜਾਏ ਮਹੱਲਾ ਪਹਿਲਾ ਅੰਦਰ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ ਅੜ ਸੜਤੀ ਜੇ ਨਹਾਵੈ ਉਤਰਾ ਨਾਹੀਂ ਮੈਲ ਜੈਨ ਪਟ ਅੰਦਰ ਬਾਹਰ ਗੁੱਦੜ ਤੇ ਪਲੇ ਸੰਸਾਰ ਤਨੇਹ ਲੱਗਾ ਰਾਬ ਸੇਤੀ ਦੇਖਣੇ ਵਿਚਾਰ ਰੰਗ ਹੱਸਾ ਰੰਗ ਰੋਬਾ ਚੁੱਪੀ ਕਰ ਜਾਹੇ ਪਰਵਾਹ ਨਾਹੀਂ ਕਿਸੇ ਕਰੀ ਬਾਜ ਸੱਚੇ ਨਾਹ ਦਰਬਾਰ ਟੁੱਪਰ ਖਰਚ ਮੰਗਾ ਜਵਾ ਦੇ ਥਕਾਹੇ ਦਿਬਾਨ ਏਕੋ ਕਲ ਮੇਕਾ ਹਮਾ ਤੁਮਾ ਮੇਲ ਦਰ ਲੈ ਲੇਖਾ ਪੀੜ ਛੁੱਟਾ ਨਾਨਕਾ ਜੋ ਤੇਲ ਪੌੜੀ ਆਪੇ ਹੀ ਕਰਨਾ ਕਿਉਂ ਕੱਲ ਆਪੇ ਹੀ ਤੈ ਧਾਰੀਆ ਦੇਖਾ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਆ ਜੋ ਆ ਸੋ ਚੱਲ ਸੀ ਸਭ ਕੋਈ ਆਈ ਵਾਰੀਆ ਜਿਸਕੇ ਜੀ ਪ੍ਰਾਣ ਹੈ ਕੋ ਸਾਹਿਬ ਮਨੋ ਵਿਸਾਰੀਆ ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਆ ਸਲੋਕ ਮਹੱਲਾ ਦੂਜਾ ਇਹ ਕਨੇਹੀ ਆਸ਼ਕੀ ਦੂਜਾ ਲੱਗਾ ਜਾਏ ਨਾਨਕਾਸ਼ ਕਾਂਡੀਆ ਸਦ ਹੀ ਰਹਿ ਸਮਾਏ ਚੰਗਾ ਚੰਗਾ ਕਰ ਮੰਨੇ ਮੰਦਾ ਮੰਦਾ ਹੋਏ ਆਸ਼ਕੀ ਨਾਖੀਆ ਜੇ ਲੇਖਾ ਵਰਤਾ ਸੋਏ ਮਹੱਲਾ ਦੂਜਾ ਸਲਾਮ ਜਵਾਬ ਦੋਵੇਂ ਕਰੇ ਵੱਡੋਂ ਕੁੱਥਾਂ ਜਾਏ ਨਾਨਕੇ ਦੋਵੇਂ ਕੁੜੀਆਂ ਠਾਏ ਨਾ ਕਾਏ ਪਾਏ ਪੌੜੇ ਜਿਸ ਸੇਵਾ ਸੁਖ ਪਾਈਆ ਸੋ ਸਾਹਿਬ ਸਦਾ ਸੰਭਾਲੀਆ ਜਿਤ ਕੀਤਾ ਪਾਈਆ ਆਪਣਾ ਸਾ ਘਾਲ ਬੁਰੀ ਕੋ ਘਾਲੀਆ ਮੰਦਾ ਮੂਲ ਨਾ ਕੇ ਚਾਹੀਦੇ ਲੰਮੀ ਨਦਰ ਨਿਹਾਲੀਆ ਜੋ ਸਾਹਿਬ ਨਾਲ ਨਾ ਹਾਰੀਆ ਅਤੇ ਵੇਹਾ ਪਾਸਾ ਢਾਲੀਆ ਕਿਛ ਲਾਹੇ ਉੱਪਰ ਘਾਲੀਆ ਸਲੋਕ ਮਹੱਲਾ ਦੂਜਾ ਚਾਕਰ ਲੱਗੇ ਚਾਕਰੀ ਨਾਲੇ ਗਾਰ ਬਾਤ ਗੱਲਾਂ ਕਰੇ ਖੰਡੇਰੀਆਂ ਕਥਨਾ ਪਾਏ ਸਾਧ ਆਪ ਪਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਂ ਨਾਨਕ ਜਿਤਨੋਂ ਲੱਗਾ ਤਿਸ ਮਿਲਾ ਲੱਗਾ ਸੋ ਪ੍ਰਵਾਨ ਮਹੱਲਾ ਦੂਜਾ ਜੋ ਜੀ ਹੋਏ ਸੋ ਕੁਆ ਮੌਕਾ ਕਿਹਾ ਵਾਓ ਬੀਜੇ ਬਿਖ ਮੰਗਾ ਅੰਮ੍ਰਿਤ ਵੇਖੋ ਇਹ ਨਿਆਓ ਮਹੱਲਾ ਦੂਜਾ ਨਾਲ ਨਾਲ ਇਹ ਆਣੇ ਦੋਸਤੀ ਕਦ ਨਯਾ ਵੈ ਰਾਸ ਜਿਹਾ ਜਾਣਾ ਤੇ ਹੋ ਵਰਤਾ ਵੇਖੋ ਕੋ ਨਿਰਜਾਸ ਵਸਤੂ ਅੰਦਰ ਬਸ ਮਾਵਾ ਦੋ ਜੀ ਹੋਵੇ ਪਾਸ ਸਾਹਿਬ ਸੇਤੀ ਹੁਕਮ ਨਾ ਚੱਲਾ ਕਹੀ ਬਣਾ ਅਰਦਾਸ ਕੂੜ ਕਮਾਣਾ ਕੂੜੋ ਹੋਵਾ ਨਾਨਕ ਸਿੱਤ ਵਿਗਾਸ ਮਹੱਲਾ ਦੂਜਾ ਨਾਲ ਇਹ ਆਣੇ ਦੋਸਤੀ ਵੱਡਾ ਰੁਸਿਓ ਨਿਹ ਪਾਣੀ ਅੰਦਰ ਲਿਖ ਜੋ ਤਿਸ ਦਾ ਥਾਉ ਨਾ ਥੇਹ ਮਹੱਲਾ ਦੂਜਾ ਹੋਏ ਅਜਾਣਾ ਕਰੇ ਕੰਮ ਆਣ ਨਾ ਸਕੈ ਰਾਸ ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀਵੇ ਰਾਸ ਪੌੜੀ ਚਾਕਰ ਲੱਗੇ ਚਾਕਰੀ ਜੇ ਚੱਲਾ ਖਸਮਾ ਭਾਏ ਹੁਰਮਤ ਉਸਨੋ ਅਗਲੀ ਉਹ ਵਜੋ ਬਦੂਣਾ ਖਾਏ ਖਸਮੇ ਕਰੇ ਬਰਾਬਰੀ ਖਿਰ ਗੈਰਤ ਅੰਦਰ ਪਾਏ ਵਜੋ ਗੁਆਏ ਅਗਲਾ ਮੋਹੇ ਮੋਹ ਪਾਣਾ ਖਾਏ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਆ ਸ਼ਾਬਾਸ਼ ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲਾ ਅਰਦਾਸ ਲੋਕ ਮਹੱਲਾ ਦੂਜਾ ਇਹ ਕਨੇਹੀ ਦਾਤਾ ਪਸਤੇ ਜੋ ਪਾਈਆ ਨਾਨਕ ਸਾਹ ਕਰਮਾ ਸਾਹਿਬ ਦੁੱਟਾ ਜੋ ਮਿਲਾ ਮਹੱਲਾ ਦੂਜਾ ਇਹ ਕਨੇਹੀ ਚਾਕਰੀ ਜਿਤ ਭੁਖਤ ਜਾਏ ਨਾਨਕ ਸੇਵਕ ਕਾਂਡੀਆ ਜੇ ਸੀਤੀ ਖਸਮ ਸਮਾਏ ਪੌੜੀ ਨਾਨਕਾਂ ਤਨਾ ਜਾਪਨੀ ਹੱਥਾ ਕੇ ਪਾਰਾ ਵਾਰ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ ਇੱਕ ਨਾ ਗਲੀ ਜੰਜੀਰੀਆਂ ਇੱਕ ਤੁਰੀ ਚੜਾ ਬਿਸਿਆਰ ਆਪ ਕਰਾਏ ਕਰੇ ਆਪ ਕਹਿ ਸੋ ਕਰੀ ਪਕਾਰ ਨਾਨਕਾ ਨਾ ਜਨਕਿਆ ਫਿਰ ਤਸੀ ਕਾਣੀ ਸਾਸ ਲੋਕ ਮਹੱਲਾ ਪਹਿਲਾ
ਆਪੇ ਭਾਂਡੇ ਸਾਜਨ ਆਪੇ ਪੂਰਨ ਦੇ ਇੱਕ ਨਿਦੋ ਸਮਾਈਆ ਇੱਕ ਚੁੱਲ੍ਹੇ ਰਹਿਣ ਚੜੇ ਇੱਕ ਨਿਹਾਲੀ ਪੈ ਸਭਨ ਇੱਕ ਉੱਪਰ ਰਹਿਣ ਖੜੇ ਤਿੰਨਾ ਸਵਾਰੇ ਨਾਨਕਾ ਜਨ ਕੋ ਨਜ਼ਰ ਕਰੇ ਮਹੱਲਾ ਦੂਜਾ ਆਪੇ ਸਾਜੇ ਕਰੇ ਆਪ ਜਾਈ ਪੇ ਰੱਖੈ ਆਪ ਤਿਸ ਜੰਤ ਉਪਾਏ ਕੇ ਦੇਖਾ ਤਾਪ ਅਥਾਪ ਕਿਸਨੋ ਕਹੀਆ ਨਾਨਕਾ ਸਭ ਕਿਛ ਆਪੇ ਆ ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਜਾਏ ਸੋ ਕਰਤਾ ਕਾਦਰ ਕਿੰਦੇ ਜੀਆਂ ਰਿਛ ਸੰਭਾਏ ਸਾਈ ਕਾਰ ਕਮਾਵਣੀ ਤੁਰ ਛੋੜੀ ਤਿੰਨਾ ਪਾਏ ਨਾਨਕੇ ਕੀ ਬਾਹਰੀ ਹੋਰ ਦੂਜੀ ਨਾ ਹੀ ਜਾਏ ਜੋ ਸੋ ਕਰੇ ਜਿਤ ਸਰ ਜਾਏ ਸ਼ੁੱਧ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸਹਿ ਭੰਗ ਗੁਰ ਪ੍ਰਸਾਦ ਰਾਗਾਸਾ ਭਾਣੀ ਬਾਣੀ ਭਗਤਾਂ ਕੀ ਕਬੀਰ ਜੀਓ ਨਾਮ ਦਿਓ ਜੀਓ ਰਵਿਦਾਸ ਜੀਓ ਆਸਾ ਸ੍ਰੀ ਕਬੀਰ ਜੀਓ ਗੁਰ ਚਰਨ ਲਾਗ ਹਮ ਬਿਨਤਾ ਗੂ ਪੁੱਛਤ ਕਹਿ ਜਿਉ ਪਾਇਆ ਕਵਨ ਕਾ ਜਗ ਉਪਜਾ ਬਿਨਸਾ ਕਹੋ ਮੋਹਿ ਸਮਝਾਇਆ ਦੇਵ ਕਰੋ ਦਇਆ ਮੋਹਿ ਮਾਰਗ ਲਾਵ ਜਿਤ ਭੈ ਬੰਧਨ ਤੂੰ ਢੈ ਜਨ ਮਰਨ ਦੁੱਖ ਫੇੜ ਕਰਮ ਸੁਖ ਜੀ ਜਨ ਤੇ ਛੂ ਢੈ ਰਹਾਉ ਮਾਇਆ ਪਾਸ ਬੰਧ ਨਹੀਂ ਪਾਰਾ ਅਰ ਮਨ ਸੁਨ ਨਾ ਲੁਕੇ ਆਪਾ ਪਤ ਨਿਰਬਾਣ ਨਾ ਚੀਨਿਆ ਇਨ ਬਿਦ ਅਭਿਉ ਨਾ ਚੁਕੇ ਕਹੀ ਨਾ ਉਪਜੈ ਉਪਜੀ ਜਾਣਾ ਭਾਵ ਅਭਾਵਿ ਹੋਣਾ ਉਹਦਾ ਅਸ ਕੀ ਮਨ ਬੁੱਧ ਨਾਸੀ ਤੁਸ ਦਾ ਸਹਿਜ ਲਿਵ ਲੀਣਾ ਜੋ ਪਤ ਬਿੰਬ ਬਿੰਬ ਕੋ ਮਿਲੀ ਹੈ ਉਦਕ ਕੌਮ ਬਿਗਰਾ ਨਾ ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ ਤੋ ਮਨ ਸੁਨ ਸਮਾਨਾ ਆਸਾ ਗੱਜ ਸਾਡੇ ਤੈ ਤੈ ਧੋਤੀਆ ਤੇਰੇ ਭਾਇਨ ਤੱਕ ਗੱਲੀ ਜਿੰਨਾ ਜਪ ਮਾਲੀਆਂ ਕੋਟੇ ਹੱਥ ਨੇ ਬਾਗੋਏ ਹਰ ਕੇ ਸੰਤ ਨਾ ਆਖਿਆ ਬਾਨਾਟ ਸਕੇਠਾ ਗਏ ਐਸੇ ਸੰਤ ਨਾ ਮੋਕੋ ਪਾਵਾ ਡਾਲਾ ਸਿਉ ਭੇੜਾ ਗਟਕਾਵਾ ਰਹੋ ਬਾਸਨ ਮਾਂ ਚਰਾਵਾ ਪਿਓ ਪਰੇ ਕੋਠੀ ਧੋਏ ਚਲਾਵਾ ਬਾਦਾ ਕੋਤ ਕਰਾਂ ਦੋ ਚੂਲੇ ਸਾਰੇ ਮਾਣ ਸਿਖਾਵਾ ਓਏ ਪਾਪੀਸਦਾ ਫਿਰੈ ਅਪਰਾਧੀ ਮੁਖੋਂ ਪਰਸ ਕਹਾਵਾਂ ਸਦਾਸਦਾ ਫਿਰੈ ਅਭਿਮਾਨੀ ਸਲ ਕੁੰਡ ਕੁਟਾਂ ਵੱਡੋ ਬਾਵਾਂ ਜਿਤ ਕੁਲਾ ਲਾਇਆ ਤੇ ਤਹੀ ਲਾਗਾ ਤੈ ਸੀ ਕਲ ਕੁਮਾਇਆ ਕਹੋ ਕਬੀਰ ਜੇ ਸਤਿਗੁਰ ਭੇਟਾ ਪੰਨੋ ਜਨ ਨਾ ਆਵੈ ਆਸਾ ਬਾਪ ਦਲਾਸਾ ਮੇਰੋ ਕੀਨਾ ਸੇ ਸਖਾਲੀ ਮੁਖ ਅੰਮ੍ਰਿਤ ਦੀਨਾ ਤਿਸ ਬਾਪ ਕਹੋ ਤਿਸ ਬਾਪ ਕੋ ਕਿਉਂ ਮਨੋ ਪੈ ਵਿਸਾਰੀ ਆਗਾ ਗਹਿ ਨਾ ਬਾਜੀ ਹਾਰੀ ਮੋਈ ਮੇਰੀ ਮਾਈ ਹੋਂ ਖਰਾ ਸੁਖਾਲਾ ਪਹਿਰੋ ਨਹੀਂ ਦਗਲੀ ਲਗਨਾ ਪਾਲਾ ਰਹਾਓ ਬਲ ਤਿਸ ਬਾਪਤ ਜੈ ਨਹੋ ਜਾਇਆ ਪੰਚਾਂ ਤੇ ਮੇਰਾ ਸੰਗ ਚੁਕਾਇਆ ਪੰਚ ਮਾਰ ਪਾਵਾਂ ਤਲ ਦੀਨੇ ਹਰ ਸਿਮਰਨ ਮੇਰਾ ਮਨ ਤਨ ਭੀਨੇ ਪਿਤਾ ਹਮਾਰੋ ਵਟ ਗੋਸਾਹੀ ਪੈ ਤੈਸ ਪਿਤਾ ਪੈ ਹੋਂ ਕਿਉਂ ਕਰ ਜਾਈ ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ ਜਗਤ ਪਿਤਾ ਮੇਰਾ ਮਨ ਭਾਇਆ ਹੋਂ ਪੂਤ ਤੇਰਾ ਤੂੰ ਬਾਪ ਮੇਰਾ ਇੱਕ ਅਠਾ ਹਰ ਦੋਹਾਂ ਬਸੇਰਾ ਕਹੋ ਕਬੀਰ ਜਨ ਏਕੋ ਬੂਜਾ ਕੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ ਆਸਾ ਇਕਤ ਪੱਤਰ ਭਰ ਔਰ ਕੁਟ ਕੋਰਕਟ ਉਕਤ ਪੱਤਰ ਭਰ ਪਾਣੀ ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਕ ਤੇਰਾ ਨੀਟ ਨਕਟੀ ਕੋ ਠਨਗਨ ਬਾਡਾ ਡੂੰਕਿਨਾ ਬੇਬੇ ਕੀ ਕਾਟੀ ਤੂੰ ਰਹਾਉ ਸਗਲ ਮਾਹੇ ਨਕਟੀ ਕਾ ਵਾਸਾ ਸਗਲ ਮਾਰ ਓਹੇਰੀ ਸਗਲਾ ਕੀ ਹੋ ਭੈਣ ਬਾਨ ਜੀ ਜਿਨੈ ਬਰੀ ਤੇ ਸਚੇਰੀ ਹਮਰੋ ਭਰਤਾ ਬੜੋ ਬਿਬੇਕੀ ਆਪੇ ਸੰਤ ਕਹਾਵਾ ਉਹ ਹਮਾਰਾ ਮਾਥਾ ਕਾਇਮ ਔਰ ਹਮਰਾ ਨਿਕਟ ਨਾ ਆਵਾ ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕਾ ਡਾਰੀ ਕਹ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ ਆਸਾ ਜੋਗੀ ਜਤੀ ਤਪੀ ਸੰਨਿਆਸੀ ਬਹੁ ਤੀਰਥ ਭ੍ਰਮ ਨਾ ਲੁੰਜਤ ਮੁੰਜਤ ਮੋਨ ਜਟਾ ਧਾਰ ਅੰਤ ਉਮਰ ਨਾਤਾ ਤੇ ਸੇਵੀ ਲਈ ਰਾਮ ਨਾ ਰਸਨਾ ਰਾਮ ਨਾਮ ਹਿਤ ਜਾਕਾ ਕਹਾਂ ਕਰਾ ਜਮ ਨਾ ਰਹਾਉ ਆਗਮ ਨਿਰਗਮ ਜੋਤਕ ਜਾਨਾ ਬਹੁ ਬਹੁ ਵਿਆਕਰਨਾ ਤੰਤ ਮੰਤਰ ਸਭ ਔਖਤ ਜਾਨਾ ਅੰਤ ਤੋਂ ਮਰਨਾ ਰਾਜ ਭੋਗ ਅਰ ਛਤਰ ਸਿੰਘਾਸਨ ਬਹੁ ਸੁੰਦਰ ਰਮਨਾ ਪਾਨ ਕਪੂਰ ਸੁਬਾਸਕ ਚੰਦਨ ਅੰਤ ਤੋਂ ਮਰਨਾ ਬੇਦ ਪੁਰਾਣ ਸਿਮਰਤ ਸਭ ਖੋਜੇ ਕਹੂ ਨਾ ਉਬਰਨਾ ਕਹੁ ਕਬੀਰ ਔ ਰਾਮ ਜਾਪੋ ਮੇਟ ਜਨਮ ਮਰਨਾ ਆਸਾ ਫੀਲਰ ਬਾਬੀ ਬਲਦ ਪਖਾਵਜੇ ਕਊਆ ਤਾਲ ਵਜਾਵੈ ਪਹਿਰ ਚੋਲਨਾ ਗਧਾ ਨਾਚਾ ਭੈਸਾ ਭਗਤ ਕਰਾਵੈ ਰਾਜਾ ਰਾਮ ਕਕਰੀਆ ਪਰੇ ਪਕਾਏ ਕਿਨਾ ਬੂਝਨਹਾਰਾ ਖਾਏ ਰਹਾਉ ਬੈਠ ਸਿੰਘ ਘਰ ਪਾਨ ਲਗਾਵੈ ਘੀਸ ਗਲੋਰੀ ਲਿਆਵੈ ਘਰ ਘਰ ਮੁਸਰੀ ਮੰਗਲ ਗਾਵੈ ਕਛੂਆ ਸੰਖ ਬਚਾਵੈ ਬੰਸ ਕੋ ਪੂਤ ਵਿਆਹਨ ਚੱਲਿਆ ਸੋਨੇ ਮੰਡਪ ਚਾਏ ਰੂਪ ਕੰਨਿਆ ਸੁੰਦਰ ਬੇਦੀ ਸੱਸਾ ਸਿੰਘ ਗੁਣ ਗਾਏ ਕੈਦ ਕਬੀਰ ਸੁਣੋ ਰੇ ਸੰਤੋ ਕੀਟੀ ਪਰਬਤ ਖਾਇਆ ਕਛੂਆ ਕਹਿ ਅੰਗਾਰ ਪੀ ਲੋਰੋ ਲੁਕੀ ਸ਼ਬਦ ਸੁਨਾਇਆ ਆਸਾ ਬਟੂਆ ਇੱਕ ਬਹੱਤਰ ਅਧਾਰੀ ਇੱਕੋ ਜਿਥਾ ਦੁਬਾਰਾ ਨਵਾ ਕਾਣਗੀ ਪਿਤਮੀ ਮਾਂਗਾ ਸੋ ਜੋਗੀ ਜਗ ਸਾਰਾ ਐਸਾ ਜੋਗੀ ਨੌ ਨਿਤ ਪਾਵਾ ਤਲਕਾ ਬ੍ਰਹਮ ਲੇ ਗਗਨ ਚਰਾਵਾ ਰਹਾਉ ਕਿੰਤਾ ਗਿਆਨ ਧਿਆਨ ਕਰ ਸੋਈ ਸ਼ਬਦ ਤਾਗਾ ਮਤ ਘਰ ਲੈ ਪੰਜ ਤਤ ਕੀ ਕਰ ਮਿਰ ਗਾਣੀ ਗੁਰ ਕਾ ਮਾਰਗ ਚਾਲ ਲੈ ਦਿਹਾ ਫਾਹਰੀ ਕਾਇਆ ਕਰ ਧੋਈ ਇਦਸ਼ਟਕੀ ਅਗਨ ਚ ਲਾਵੈ ਤਿਸ ਕਾ ਭਾਉ ਲੇ ਦਿਦ ਅੰਤਰੇ ਚੌਹੋਂ ਜੁਗ ਤਾੜੀ ਲਾਵੈ ਸਭ ਜੋਗਤਣ ਰਾਮ ਨਾਮ ਹੈ ਜਿਸ ਕਾ ਪਿੰਡ ਭਰਾ ਨਾ ਕਹੋ ਕਬੀਰ ਜੀ ਕਿਰਪਾ ਧਾਰਾ ਦੇ ਸੱਚਾ ਨਿਸ਼ਾਨਾ ਆਸਾ ਹਿੰਦੂ ਤੁਰ ਕਹਾਂ ਤੇ ਆਏ ਕਿਨਹਿ ਰਾਹ ਚਲਾਈ ਦਲਮਾ ਖੋ ਸੋਚ ਵਿਚਾਰ ਕਵਾਦੇ ਭਿਸ਼ਤ ਦੋਜ ਕਿਨ ਪਾਈ ਕਾਜੀ ਤੈ ਕਵਨ ਕਤੇ ਬਖਾਨੀ ਪਾਠਤ ਗੁਣ ਐਸੇ ਸਭ ਮਾਰਿਤ ਕਿਨ ਹੂੰ ਖਬਰ ਨਾ ਜਾਣੀ ਰਹਾ ਸਖਤ ਸੁਨੇਹ ਕਰ ਸੁਨਤ ਕਰੀਐ ਮੈਂ ਨਾ ਬਦੋਗਾ ਭਾਈ ਜੌਰੇ ਖੁਦਾਏ ਮੋਹੇ ਤੁਰਕ ਕਰੇਗਾ ਆਪਣ ਹੀ ਕਟ ਜਾਏ
ਸੁੰਨਤ ਕੀ ਇਸ ਦੌਰ ਕਜੇ ਹੋਏਗਾ ਔਰਤ ਕਾਕਾ ਕਰੀ ਗਿਆ ਅੱਜ ਸਰੀਰੀ ਨਾਰ ਨਾ ਛੋੜਾ ਤਾ ਤੇ ਹਿੰਦੂ ਹੀ ਰਹੀ ਆ ਚਾੜਕ ਤੇ ਬਰਾਮ ਭੱਜ ਬੋਰੇ ਜ਼ੁਲਮ ਕਰਦਾ ਹੈ ਭਾਰੀ ਕਬੀਰਾ ਭਾਕਰੀ ਟੇਕ ਰਾਮ ਕੀ ਤੌਰ ਕਰੇ ਪਚ ਹਾਰੀ ਆਸਾਨ ਜਬ ਲਗ ਤੇਲ ਦੀਵੇ ਮੁੱਖ ਬਾਤੀ ਸਭ ਸੁਜਾ ਸਭ ਕੋਈ ਤੇਲ ਜਲੇ ਬਾਤੀ ਠਹਿਰਾਨੀ ਸੁਣ ਨਾ ਮੰਦਰ ਹੋਈ ਰੇ ਦਬੋਰੇ ਤੁਹ ਘਰ ਨਾ ਰਾਖਾ ਘਰੀ ਨਾ ਰਾਖਾ ਕੋਈ ਤੂੰ ਰਾਮ ਨਾਮ ਜਪ ਸੋਈ ਰਹੋ ਕਾਕੀ ਮਾਤ ਪਿਤਾ ਕੋਹ ਕਾਕੋ ਕਾਨਪੁਰ ਕੀ ਜੋਈ ਘੱਟ ਬੂਟੇ ਕੋਈ ਬਾਤ ਨਾ ਪੁੱਛਿਆ ਕਾਢੋ ਕਾਢੋ ਹੋਈ ਦੇਹਰੀ ਬੈਠੀ ਮਾਤਾ ਰੋਵਾ ਖਟਿਆ ਲੈ ਗਏ ਭਾਈ ਚੱਟ ਲਟਕਾਏ ਤਰੀਆ ਰੁਬਾ ਹੱਸ ਕੇ ਲਾ ਜਾਏ ਕਹਿ ਕਬੀਰ ਸੁਣੋ ਰੇ ਸੰਤੋ ਭੈ ਸਾਗਰ ਕਹਿ ਤਾਈ ਇਸ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਿਹਟਾ ਗੁਸਾਈ ਦੋ ਤੁਕੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਸਾ ਸ੍ਰੀ ਕਬੀਰ ਜੀਓ ਕੇ ਚੌਪ ਦੇ ਇੱਕ ਤੁਕੇ ਸਾਨਕ ਸਨੰਦ ਅੰਤ ਨਹੀਂ ਪਾਇਆ ਵੇਦ ਪੜ੍ਹੇ ਪਾੜ ਬ੍ਰਹਮੇ ਜਨ ਗਵਾਇਆ ਹਰ ਕਾ ਬਲੋਵ ਨਾ ਬਲੋਵੋ ਮੇਰੇ ਭਾਈ ਸਹਿਜ ਬਲੋਵੋ ਜੈਸੇ ਤੱਤ ਨਾ ਜਾਈ ਰਹੋ ਤਨ ਕਰ ਮਟਕੀ ਮਨ ਮਾਹੇ ਬਲੋਈ ਇਸ ਮਟਕੀ ਮੈਂ ਸ਼ਬਦ ਸੰਜੋਈ ਹਰ ਕਾ ਬਲੋਵ ਨਾ ਮਨ ਕਾ ਵਿਚਾਰਾ ਗੁਰਪ੍ਰਸਾਦ ਪਾਵੈ ਅੰਮ੍ਰਿਤ ਧਾਰਾ ਕਹ ਕਬੀਰ ਨਦਰ ਕਰੇ ਜੇ ਮੀਰਾ ਰਾਮ ਨਾਮ ਲਗ ਉਤਰੇ ਤੀਰਾ ਸਾਮ ਬਾਤੀ ਸੂਕੀ ਤੇਲ ਨਕੂਟਾ ਮੰਦਰ ਨਾ ਬਾਜਾ ਨਟ ਪੈ ਸੂਥਾ ਬੁੱਝ ਗਈ ਅਗਨਾ ਨਿਕਸੋ ਧੂਆ ਰਾਵ ਰਿਹਾ ਏਕ ਅਵਰ ਨਹੀਂ ਦੂਆ ਰਹਾ ਤੂ ਟੂਟੀ ਤੰਤ ਨਾ ਬਜਾਰ ਬਾਵ ਭੂਲ ਬਗਾਰੋ ਆਪਣਾ ਕਾਜ ਕਥਨੀ ਬਦਨੀ ਕਹਿਣ ਕਹਾਵਨ ਸਮਝ ਭਰੀ ਤੋ ਬਿਸਰੋ ਗਾਵਨ ਕੈਦ ਕਬੀਰ ਪੰਜੋ ਚੂਰੇ ਤਿੰਨ ਤੇ ਨਾਹੇ ਪਰਮ ਪਾ ਦੂਰੇ ਆਸਾ ਸੁਤ ਅਪਰਾਧ ਕਰਤ ਹੈ ਜੇਤੇ ਜਨੀ ਚੀਤ ਨਾ ਰਾਖ ਤੇ ਤੇਰਾ ਮਈਆ ਹੋ ਬਾਰਕ ਤੇਰਾ ਕਾਹੇ ਨਾ ਖੰਡ ਸਭ ਗਣ ਮੇਰਾ ਰਹਾਓ ਜੇ ਅਤ ਕ੍ਰੋਪ ਕਰੇ ਕਰਤਾਇਆ ਤਾ ਵੀ ਚੀਤ ਨਾ ਰਾਖ ਸਮਾਇਆ ਚਿੰਤ ਭਵਨ ਮਨ ਪਰਿਓ ਹਮਾਰਾ ਨਾ ਬਿਨਾ ਕੈਸੇ ਉਤਰ ਸਪਾਰਾ ਦੇਹ ਬਿਮਲ ਮਤ ਸਦਾ ਸਰੀਰਾ ਸਹਿ ਸਹਿਜ ਗੁਣ ਰਵਾ ਕਬੀਰਾ ਆਸਾ ਹਜ ਹਮਾਰੀ ਕੌਮ ਦੇ ਤੇ ਜਹਾਂ ਬਸਾ ਪੈਤਾਂਬਰ ਪੀਰ ਵਾਹ ਵਾਹ ਕਿਆ ਖੂਬ ਗਾਵਤਾ ਹੈ ਹਰ ਕਾ ਨਾ ਮੇਰਾ ਮਨ ਭਾਵਤਾ ਹੈ ਰਹਾਓ ਨਾਰਦ ਸਾਧ ਕਰਾਂ ਖਵਾਸੀ ਪਾਸ ਬੈਠੀ ਬੀਬੀ ਕਮਲਾ ਦਾਸੀ ਕੰਠੇ ਮਾਰਲਾ ਜਿਹਵਾ ਰਾਮ ਏ ਸਹਾਂਸ ਨਾਮ ਲੈਲਾ ਕਰੋ ਸਲਾਮ ਏ ਕੈਦ ਕਬੀਰ ਰਾਮ ਗੁਣ ਗਾਵੋ ਹਿੰਦੂ ਤੁਰਕ ਦੋ ਸਮਝਾਵੋ ਆਸਾ ਸ੍ਰੀ ਕਬੀਰ ਜੀ ਕੇ ਪੰਜ ਪਦੇ ਨੌ ਦੋ ਤੁਕੇ ਪੰਜ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਏ ਪਾਤੀ ਤੋਰਾ ਮਾਰਨੀ ਪਾਤੀ ਪਾਤੀ ਜੀਓ ਜਿਸ ਪਾਹਨ ਕੋ ਪਾਤੀ ਤੋਰਾ ਸੋ ਪਾਹ ਨਿਰਜੀਓ ਭੂਲੀ ਮਾਰਨੀ ਹੈ ਇਹੋ ਜਤ ਕੋ ਸਤਿਗੁਰ ਜਾਗਤਾ ਹੈ ਦਿਓ ਰਹੋ ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦਿਓ ਤੀਨ ਦੇਵ ਪ੍ਰਤੱਖ ਤੋਰਾ ਕਰਾਂ ਕਿਸ ਕੀ ਸੇਵ ਪਾ ਖਾਣ ਗੜਕਾ ਮੂਰਤ ਕੀ ਨੀ ਦੇਕਾ ਛਾਤੀ ਪਾਓ ਜਿਹ ਮੂਰਤ ਸਾਚੀ ਹੈ ਤੋ ਗੜ ਨਹਾਰੇ ਖਾਓ ਭਾਤ ਪਹਿਤ ਅਰ ਲਾਪਸੀ ਕਰ ਕਸਰ ਕਰਾ ਕਾ ਸਾਰੇ ਭੋਗਨ ਹਾਰਿਆ ਭੋਗਿਆ ਇਸ ਮੂਰਖ ਕੇ ਮੂਰਤ ਕੇ ਮੁਖਸਾਰੇ ਮਾਲਨ ਭੁੱਲੀ ਜਗ ਭਲਾ ਨਾ ਹਾਂ ਭਲਾ ਨੇ ਨਾ ਹੀ ਕਹਿ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਏ ਆਸਾ ਬਾਰਾਂ ਬਾਰਸ ਬਾਲ ਤਨ ਬੀਤੇ ਬੀਸ ਬਰਸ ਕਛ ਤਪ ਨਾ ਕਿਉ ਤੀਸ ਬਰਸ ਕਛ ਦੇਵ ਨਾ ਪੂਜਾ ਫਿਰ ਪਛਤਾਨ ਨਾ ਬਿਰਧ ਪਿਓ ਮੇਰੀ ਮੇਰੀ ਕਰਤੇ ਜਨਮ ਗਿਓ ਸਾਇਰ ਸੋਖ ਭੁਜੰਬ ਲਇਓ ਰਹਾਉ ਸੁਖੇ ਸਰਵਰ ਪਾਲ ਬੰਧਾਵਾ ਲੁਣਾ ਖੇਤ ਹੱਥ ਵਾਰ ਕਰਾਏ ਆਏ ਚੋਰ ਤਰੰਤਾ ਲੈ ਗਿਓ ਮੇਰੀ ਰਾਖਤ ਮੌਤ ਫਿਰਾਏ ਚਰਨ ਸੀਸ ਕਾ ਕੰਪਣ ਲਾ ਕੇ ਨੈਨ ਨੀਰ ਅਸਾਰ ਬਹਿ ਜਿਹਾ ਬਚਨ ਸੁੱਧ ਨਹੀਂ ਨਿਕਸਾ ਤਬ ਰੇ ਧਰਮ ਕੀ ਆਸ ਕਰਾਏ ਹਰ ਜੇ ਕਿਰਪਾ ਕਰੈ ਲੈ ਬਲਾਵਾ ਲਾਹਾ ਹਰ ਹਰ ਨਾਮ ਲਿਓ ਗੁਰਪ੍ਰਸਾਦ ਦੀ ਹਰ ਤਨ ਪਾਇਓ ਅੰਤੇ ਚੱਲਦਿਆਂ ਨਾਲ ਚੱਲਿਓ ਕਹਿਤ ਕਬੀਰ ਸੁਣੋ ਰੇ ਸੰਤੋ ਅਣ ਤਨ ਕਛੂਆ ਲੈ ਨਾ ਗਿਓ ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚੱਲਿਓ ਆਸਾ ਕਾਹੂੰ ਦਿਨੇ ਪਾਟ ਪਟੰਬਰ ਕਾਹੂੰ ਪਲ ਨਿਵਾਰਾ ਕਾਹੂੰ ਗਰੀ ਗੋਤਰੀ ਨਾਹੀ ਕਾਹੂੰ ਖਾਨ ਭਰਾਰਾ ਐ ਹੈ ਰੱਖ ਵਾਦ ਨਾ ਕੀਜਾ ਰੇ ਮਨ ਸੋ ਕਿਤਕਾ ਕਾਲੀ ਜਾ ਰੇ ਮਨ ਹਾਓ ਕੁਮਾਰਾ ਇੱਕ ਚੁਬਾ ਮਾਟੀ ਗੂੰਦੀ ਬਹੁਤ ਬਾਨੀ ਲਾਏ ਕਾਹੂੰ ਮੈਂ ਮੋਤੀ ਮੋਹਤਾ ਮੁਖਤਾ ਹਲੇ ਕਾਹੂੰ ਵਿਆਹ ਲਗਾਈ ਸੁ ਮੈਂ ਧਨ ਰੱਖਣ ਗੁੱਦੀ ਆ ਸੋ ਮੌਤ ਕਹਿ ਧਨ ਮੇਰਾ ਜਮਕਾਰ ਡਾਂਡ ਮੂੜ ਮੈਂ ਲਾਗਾ ਖਿਨ ਮੈਂ ਕਰੇ ਨਿਬੇਰਾ ਹਰ ਜਨ ਉਤਮ ਭਸਦਾ ਵੈ ਆਗਿਆ ਮਨ ਸੁੱਖ ਪਾਈ ਜੋ ਤੁਸ ਭਾਵੈ ਸਤਿਕਰਮਾ ਨਾ ਭਾਣਾ ਮਨ ਵਸਾਈ ਕਹਿ ਕਬੀਰ ਸੁਣੋ ਰੇ ਸੰਤੋ ਮੇਰੀ ਮੇਰੀ ਝੂਠੀ ਚਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਝੂਟੀ ਆਸਾ ਹਮ ਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ ਅੱਲਾ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫਰਮਾਵਾ ਕਾਜੀ ਬੋਲਿਆ ਅਬਾਨ ਨਹੀਂ ਆਵਾ ਰਹੋ ਰੋਜਾ ਤਰਾ ਨਿਵਾਜ ਗੁਜਾਰਾ ਕਲਮਾ ਭਿਸ਼ਤ ਨਾ ਹੋਈ ਸੱਤਰ ਕਾਬਾ ਘਾਟੀ ਪੀਤਰ ਜੇ ਕਰ ਜਾਣਾ ਕੋਈ ਨਿਵਾਜ ਸੋਈ ਜੋ ਨਿਆਉ ਵਿਚਾਰਾ ਕਲਮਾ ਅਕਲਾ ਜਾਣਾ ਹੈ ਪਾਂਚੋ ਮੋਸ ਮੁਸੱਲਾ ਵਿਛਾਵਾ ਤਬ ਤੋਂ ਦੀਨ ਪਛਾਣਾ ਹੈ ਕਸਮ ਪਛਾਣ ਤਰਸ ਕਰ ਜੀ ਮੈਂ ਮਾਰ ਮਣੀ ਕਰ ਫੀਕੀ ਆਪ ਜਨਾਏ ਅਵਰ ਕੋ ਜਾਣਾ ਤਬ ਹੋਏ ਭਿਸ਼ਤ ਸਰੀਕੀ ਮਾਟੀ ਏਕ ਭੇਗ ਧਰ ਨਾਨਾ ਤਾਂ ਮੈਂ ਬ੍ਰਹਮ ਪਛਾਣਾ ਕਹਿ ਕਬੀਰਾ ਭਿਸ਼ਤ ਛੋੜ ਕਰ ਦੋਜਕ ਸਿਉ ਮਨ ਮਾਨਾ ਆਸਾ ਗਗਨ ਨਗਰ ਇੱਕ ਬੁੰਦ ਨਾ ਬੂੰਦ ਨਾ ਵਰਖਾ ਹੈ ਨਾਦ ਕਾਂ ਜੋ ਸਮਾਨਾ ਪਾਰ ਬ੍ਰਹਮ ਪਰਮੇਸ਼ਰ ਮਾਧੋ ਪਾਰ ਪਹਾਂਸ ਲੇ ਸਿਧਾਨਾ ਬਾਬਾ ਬੋਲਤੇ ਤੇ ਕਹਾਂ ਗਏ ਦਹੀ ਕੇ ਸੰਗ ਰਹਿਤੇ ਸੌਤ ਮਾਹ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਿਤੇ ਰਹੋ ਪੰਜਾਬ ਨਹਾਰੋ ਕਹਾਂ ਗਿਓ ਜਨ ਇਹ ਮੰਦਰ ਕੀ ਨਾ ਸਾਖੀ ਸ਼ਬਦ ਸੌਤ ਨਹੀਂ ਉਪਜਾਇਆ ਖਿੰਚ ਤੇਜ ਸਭ ਲੀਨਾ ਸਰਵਨ ਬਿਕਲ ਭੈ ਸੰਗ ਤੇਰੇ
इंद्री का बल था का चन रहे का ढारक परे है मुखन अनेक सह बाता था के पांच दूत सा बतास करे आप अपने भ्रमते था का मन को चुर था का सेज सूत धार रामते मृतक भय दसै बंध छूटे मित्र भाई सब चोरे कहत कबीरा जो हर त्यावा भी जीवत बंधन तोरे आसा एक तुके चार सर्पनी ते ऊपर नहीं बलिया जिन ब्रह्मा बिशन महादेव चलिया मार मार सर्पनी निर्मल जल पैठी जन तेरे पौन डसीले गुरप्रसाद डीठी रहो सर्पनी सर्पनी क्या कहो पाई जन साध पछाना तन सर्पनी खाई सर्पनी ते आन छूच नहीं अबरा सर्पनी जीती कहा करा जमरा एह सर्पनी ताकि कीती होई बल बल क्या इस होई ए बसिता बस रीरा गुरप्रसाद सहज तरे कबीरा आसा कहाँ सुवान सिमर सनाए कहाँ सात पै हर गुण गाए राम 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 रमे रम रहिया सात्यो सो भूल नहीं कहिया रहा कुआ कहाँ कपूर चराए कह बिसर को दूध पियाए सात संगत मेल बेक बुद्ध होई पारस पारस लोहा कंचन सोई सात सवान सब करे कराया जो तर लेख्या सो कर घुमाए अमृत लैला नीम संजाए कहत कबीर आखो सह जना जाई आसा लंका साकोट समो सिखाए तेह रावण घर खबर ना पाए क्या मांगो कह थैर ना रहाए देखत नैम चलो जग जाई रहा एक लख भूत सवा लख नाती तह घर रावण कर दिया ना बाती चांद सो जाके तप तर सोई बैसा तर जाके कपरे धोई गुरमत रामा नाम बसाई अस्थ रह ना कब हूँ जाए कहत कबीर सुनो रे लोई राम नाम बिन मुक्त न होई आसा पहला भूत पिछहरी माई गुर लागो चेले की पाई एक चंबो सुनो तुम पाई देखत चंग सिंह चरावत गाई रहाओ जल की मछली तरवर ब्याई देखत कुतरा लै गई बिलाई तलारे बैसा ऊपर सूला तसका पेड़ लगे फल फूला कोरे चर भैस चरावर जाई बाहर बैल गोन घर आई कहत कबीर जो इत पद बूझ राम राम तूजा बाईस चौपदे तथा पंच पदे आसा श्री कबीर जो किते पदे अठ दो तुके सत एक तुका एक एक ओंकार सतगुर प्रसाद बिनते जन पेंट किया अगन कौन डरहाया दस मास माता उधर राख्या बहुत लागी आया बहुत लागी माया प्राणी काहे को लोभ लागे रतन जन खोया पूर्व जन्म कर्म भूम बीज नाही बोया रहा बार ते बिरध पिया होना सो होया जा जम आए चोट पकड़ा था बेकाहे रोया जीव ने की आस कर है जम निहारा सासा बाजी गरी संसार कबीरा चेत ढाल पासा आसा तन रहनी मन पुंडव कर हूँ पांचो तत् पराती राम राय सो भावर लै हूँ आत्म तेह रंग राती गाओ गाओ री दुल्हनी मंगल चारा मेरे ग्रह आए राजा राम पतारा राव नाव कमलमा बेदी रचियले रचले ब्रह्म ज्ञान उचारा राम राज से दुलो पायो असबड़ भाग हमारा सुरनार मोनजन कौतकाय कोट ते तीस औजाना कह कबीर मोहे ब्याहे चले हैं पर के एक भगवाना सा सास की दुखी ससर की प्यारी जेठ के नाम डरो रे सखी सहेली नंद गहेली देवर कह बेरा जरो रे मेरी मत बौरी राम मैं राम बसारो किन पिद रहन रहो रे सेजा राम तने नहीं पेखो ए दुखा सो कहो रे राव बाप साखा करै लड़ाई मैं मद मत साध मत वारी बड़ी भाई कह जब संग होती तब हो ना प्यारी कह कबीर पंच को झगड़ा झगड़ जन्म गवाया झूठी माया सब जग बांध्या मैं राम राम सुख पाया आसा हम कर सोतन है तै नित ताना कंठ जने तुम्हारे तुम तो पढ़ो वेद पढ़ो गायत्री को बिंद्रता हमारे मेरी जेहबा बिसन नैन नारायण हृदय बसा गोबिंदा जम द्वार जा पूछत बवरे तब क्या कह समकंदा रहाओ हाम गुरु तुम ग्वार गुसाई जन्म जन्म रखबारे कफना पात तार चराय हो कैसे कसम हमारे तू बामन मैं काशिक जुल हाबू जमोर क्या ना तुम तो जाचे भूत राजे हर समोर त्याना आसा जग जीवन ऐसा सपने जैसा जीवन सपन समान साच कर हम गांठ दीनी छोड़ परम दान बाबा मैं मोह तकीन जन ज्ञान रतन है लीन रहो नैन देख पतंग उर जाय पसना देखा आ गई काल फांस ना मुग्ध चेता है कन कामन लागे कर विचार बिकार पर हर तरन तारन सोए कह कबीर जग जीवन ऐसा दुति नाहे कोई आसा जो मैं रूप किए बो तेरे अब फन रूप ना होई तागा तंत साज सब थाका राम नाम बस होई अब मोहे ना चुनू ना आवा मेरा मन मंत्रिया ना बजावा रहो काम कूद मैला जारी तिश्ना गागर फूटी काम चोलना पया है पराना गया भरम सब झूठी सर भूत एक कर जान्या चुके बाद बेबादा कह कबीर मैं पूरा पाया भय राम प्रसादा आसा रोजा तरै मनावै अल्लाह सात जी संघारा आपा देख अब नहीं देखा है काहे को झख मारा है काजी साहेब एक तो ही मैं तेरा सोच विचार ना देखा है खबर ना करा दिन के बोरे ताते जन्म अलेखा रहा
साजक दे बखाना अल्लाह नार पुरख नहीं कोई पढ़े गुने ना ही कछ बौरे जो दिल में खबर ना होई अल्लाह गैब सगल घट पीतर हिरदा लिहो बेचारी हिंदू तुरक दुख मैं एक है कह कबीर पुकारी आसा ते पदा एक तुका कि ओ शिंगार मिल का ताई हर ना मिले जग जीवन गोसाई हर मेरो पैरों हर की बहरिया राम बड़े मैं तन कलहरिया रहो तन भरे का संग बसेरा सेज एक पै मिलते हेरा तन सुहागन जो पी भाव है कह कबीर फिर जन आवा आसा श्री कबीर जियो के दो पदे एक ओंकार सतगुर प्रसाद हीरा हीरा बेद पवन मन सहज लिया समाई सगल जोत अन हीरा बेद ही सतगुर बचने मैं पाई हर की कथा अनाहत बानी हंस होए हीरा ले पछानी रहो कह कबीर कह कबीर हीरा आस देख जग मैं रहा समाई गुप्ता हीरा प्रगट पयो जब गोरगम दिया दिखाई आसा पहली क्रूप को जात कलखनी सहरा पई है बुरी अब की स्वरूप सजान सजकनी सहजे उदर तरी भली सरी मोई मेरी पहली बरी जग जग जीवो मेरी आप की धरी रहो कह कबीर जब लोहरी आई बड़ी का सुहाग टरियो लोहरी संग पई अब मेरा जेठी और तरियो आसा मेरी बहुरिया को धनिया नाव ले राख्यो राम जनिया नाव इन मुंडियन मेरा घर तुंदर आवा बिटवा राम लो मऊआ लावा रहो कह तकबीर सुनो मेरी माई इन मुंडियन मेरी जात कवाई आसा राहो रहरी बहुरिया घूंघट जन कांडा अंत की बार लहगी ना आडा रहो घूंघट काट गई तेरा आगा है उनकी गैल तो है जन लागा घूंघट काटे की यह बढ़ाई दिन दस पांच बहु भले आए घूंघट तेरो तो पर साचा हर गुण नगाए कूदा और नाचा है कहत कबीर बहु तप जीता है हर गुण गावत जन बतीता है आसा करवत भलना करवट तेरी लाग गले सन बिनती मेरी हम मारी मुख फेर प्यारे करवट दे मोको काहे को मारे रहो जो तन जीरा अंग ना मोरों पिंड परा तो पीत ना तोरों अम तुम बीज प्यो नहीं कोई तुम सो कंत नार हम सोई कह तकबीर सुनो रे लोई अब तुमरी प्रतीत न होई आसा कोरी को काहू मर ना जाना सब जग आयो तनायो ताना राव जब तम सुन ले बेद पराना तब हम इतनक पसरो ताना तन आकाश की कार कह बनाई चंद सूरज दो सा चलाई पाई जोर बात एक कीनी तै ताती मन माना जो लाहे कर अपना चीनिया चीना काठी राम पछाना कहत कबीर कार गै तोरी सूता सूत मलाए कोरी आसा अंतर मैल तीर्थ नावा तिस बैकुण ना जाना लोक पतीने कुछ न होवा ना ही राम अजाना पूजो राम एक ही देवा साचा नावण गुर की सेवा रहाओ जल के मजन जे गत होवा नित मेढक नावा जैसे मेढक तैसे ओ नर फिर जो नी आवा मनो कठोर मरा बनार से नरक न बाचा जाई हर का संत मरा हर डंबा ता सगली सैन तराई दिन सनारायण वेद नहीं शास्त्र तहां बसा निकारा कह कबीर नार तिसा त्याभ बावरिया संसारा एक ओंकार सतगुर प्रसाद आसा बाणी श्री नाम दियो जी की एक अनेक व्यापक पूरक जा देखो ता सोई मा चित बजित्र बमोह ते बिरला बूजा कोई सब गोबिंद है सब गोबिंद है गोबिंद बिन नहीं कोई सूत एक मन सत सहंत जैसे ओत पोत प्राप्त सोई रहाओ जल तरंग अर्थेन बुद्धा जल ते भिन्न न होई ए परपंच पार ब्रह्म की लीला बिच तार न होई मिथ्या भार मार स्वपन मनोरथ ए सत पदार्थ जाना सुकृत मनसा गुरु उपदेसी जागत ही मन माना कहत नाम दियो हर की रचना देखो हृदय बचारी घट घट अंतर साहब निरंतर केवल एक मुरारी आसा आ नीले कुंभ भराईले उदक ठाकर को इशनान करो बयालीस लाख जी जल मैं होते पीठल पहला काय करो जितर जाओ तब बीठल पहला अमहानंद करे सदकेला रहो आनीले फूल पुरोले माला ठाकर की हों पूज करो पहले बात लई है भवरा बीठल पहला काय करो आनीले दूध रिधाई ले खीरंग ठाकर को ना वैद करो पहले दूध बिटारो बछरा बीठल पहला काय करो ईबै बीठल उबै बीठल बीठल बिन संसार नहीं तान तनंतर नामा परमा पूर रहो तू सर्ब महीम आसा मान मेरो गाजे बह मेरी काती मब काटो जम की फांसी कहाँ करो जाती कह करो पाती राम को नाम जपो दिन राती रहो रांगन रांगो सीवन सीवो राम नाम बिन करी ना जीवो पात करो हर के गुण गावो आठ पैर अपना खसम ते आवो सोने की सोई रूपे का धागा नामे का चित हर सो लागा आसा सांप कुंच छोड़ा बिख नहीं छाड़ा है बद अदक माहे जैसे बग ध्यान मांडा है काहे को की जा ध्यान जपना जब ते सद शब्द ना ही मन अपना रहा सिंगज भोजन जो नर जाना ऐसे ही ठग दियो बखाना नामे के स्वामी लाहे ले झगरा राम रसान पियो रे दगरा आसा
ਪਾਰ ਬ੍ਰਹਮ ਜੇ ਨਚੀਨ ਸੀ ਆਸਾ ਤੇ ਨਾ ਭਾਵ ਸੀ ਰਾਮਾ ਭਗਤ ਚੇਤੀ ਲੇ ਅਚਤ ਮਨ ਰਾਗ ਸੀ ਕੈਸੇ ਮਨ ਤਰੇ ਗਹਾ ਰੇ ਸੰਸਾਰ ਸਾਗਰ ਬੇਖਾ ਕੋ ਬਿਨਾ ਝੂਠੀ ਮਾਇਆ ਦੇ ਕੇ ਭੁੱਲਾ ਰੇ ਮਨਾ ਰਹਾ ਛਿਪੀ ਕੇ ਘਰ ਜਨਮ ਦੈਲਾ ਗੁਰ ਉਪਦੇਸ਼ ਪਹਿਲਾ ਸੰਤਾ ਕਾ ਪ੍ਰਸਾਦ ਨਾਮਾ ਹਰ ਭੇਟਲਾ ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਮ੍ਰਿਗ ਮੀਨ ਭ੍ਰੈਂਕ ਪਤੰਗ ਕੁੰਚਰ ਏਕ ਦੁੱਖ ਬਿਨਾਸ ਪੰਚ ਦੁੱਖ ਅਸਾਧ ਜਾ ਭੈ ਜਾ ਤਾ ਕਿ ਕੇਤਕ ਆਸੇ ਅਮਾਧੁ ਅਵਿਦਿਆ ਹੈ ਤਕੀਨ ਏ ਬਿਵੇਕਤੀ ਮਲੀ ਰਹੋ ਤ੍ਰਿਗਤ ਜੋਨ ਅਸਚੇਤ ਸੰਭਵ ਪੁੰਨ ਪਾਪ ਸੋਚੇ ਮਾਨੁੱਖਾ ਅਵਤਾਰ ਦੁਰਲਭ ਤਹੀ ਸੰਗਤ ਪੋਚੇ ਜੀ ਜੰਤ ਜਹਾਂ ਜਹਾਂ ਲਾਗੇ ਕਰਮ ਕੇ ਪਾਸ ਜਾਏ ਕਾਲ ਫਾਂਸ ਅਬਦ ਲਾਗੇ ਕਛ ਨਾ ਚਲਾ ਅਪਾਏ ਰਵਿਦਾਸ ਦਾਸ ਉਦਾਸ ਤਜ ਭਰਾਮੇ ਤਪਨ ਤਪ ਗੁਰ ਗਿਆਨ ਭਤ ਜਨ ਪੈ ਹਰਨ ਪਰਮਾ ਭਤ ਜਨ ਪੈ ਹਰਨ ਪਰਮਾਨੰਦ ਕਰੋ ਨਿਧਾਨ ਆਸਾ ਸੰਤ ਸੰਤ ਤੁਜੀ ਧਨ ਸੰਗਤ ਪ੍ਰਾਣ ਸਤਿਗੁਰ ਗਿਆਨ ਜਾਨਾ ਸੰਤ ਦੇਵਾ ਤੇਵੇ ਸੰਤ ਜੀ ਸੰਗਤ ਸੰਤ ਕਥਾ ਰਸੇ ਸੰਤ ਪ੍ਰੇਮ ਮਾਜਾ ਦੀਜਾ ਦੇਵਾ ਤੇਵ ਰਹਾਉ ਸੰਤ ਅਚੰਡ ਸੰਤ ਚੋ ਮਾਰਗੇ ਸੰਚ ਸੰਤ ਚ ਅਲੋਗ ਔਲਗ ਔਲਖ ਗਣੀ ਅਰ ਇੱਕ ਮਾਗੋ ਭਾਤ ਚਿੰਤਾਮਣ ਚਣੀ ਲਖਾਵੋ ਸੰਤ ਪਾਪੀ ਸਣ ਰਵਿਦਾਸ ਭਣਾ ਜੋ ਜਾਣਾ ਸੋ ਜਾਣ ਸੰਤ ਅਨੰਤ ਅੰਤਰ ਨਾਹੀ ਆਸਾ ਤੁਮ ਚੰਦਨ ਹਮ ਅਰੰਡ ਬਾਪ ਰੇ ਸੰਗਤ ਮਾਰੇ ਬਾਸਾ ਨੀਚ ਰੂਕ ਤੇ ਊਚ ਭਏ ਹੈ ਕੰਧ ਸੁਗੰਧ ਨਿਵਾਸਾ ਮਾਧੋ ਸਾ ਸੰਗਤ ਸ਼ਰਤ ਮਾਰੀ ਹਮ ਔਗਣ ਤੁਮ ਅਪਕਾਰੀ ਰਹੋ ਤੁਮ ਕਤੂਲ ਸਪੇਦ ਸਪੀਅਲ ਹਮ ਬਪਰੇਜਾ ਸਕੀਰਾ ਸਾ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਤਪ ਮਖੀਰਾ ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ ਰਾਜਾ ਰਾਮ ਕੀ ਸੇਵ ਨਾ ਕੀਨੀ ਕਹਿ ਰਵਿਦਾਸ ਚ ਮਾਰਾ ਆਸਾ ਕਹਾ ਭਿਓ ਜੋ ਤਨ ਭਇਓ ਛਿਨ ਛਿਨ ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ ਤੁਜਾ ਅਚਰਨ ਅਰ ਬਿੰਦ ਭਵਨ ਮਨ ਪਾਨ ਕਰਤੇ ਪਾਇਓ ਪਾਇਓ ਰਾਮਈਆ ਤਨ ਰਹੋ ਸੰਪਤ ਬਿਵਤ ਪਟਲ ਮਾਇਆ ਤਨ ਤਾਂ ਮੈਂ ਮਗਨ ਹੋਤ ਨਾ ਤੇਰੋ ਜਨ ਪ੍ਰੇਮ ਕੀ ਜੇਵਰੀ ਬਾਂਧ ਦਿਓ ਤੇਰੋ ਜਨ ਕਹਿ ਰਵਿਦਾਸ ਛੂਟਬੋ ਕਵਨ ਗੁਣ ਆਸਾ ਹਰ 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 ਹਰੇ ਹਰ ਸਿਮਰ ਜਨ ਕਹਿ ਨਿਸਤਰ ਤਾਰੇ ਰਹੋ ਹਰ ਕੇ ਨਾਮ ਕਬੀਰ ਅਜਾਗਰੇ ਜਨਮ ਜਮ ਕੇ ਘੱਟ ਇਕਾਗਰੇ ਨਿਮਕ ਨਿਮਤ ਨਾਮ ਦਿਓ ਦੁੱਧ ਪੀ ਆਇਆ ਤੋ ਜਗ ਜਨਮ ਸੰਕਟ ਨਹੀਂ ਆਇਆ ਜਨ ਰਵਿਦਾਸ ਰਾਮ ਰੰਗ ਰਾਤਾ ਗੁਰਪ੍ਰਸਾਦ ਨਰਕ ਨਹੀਂ ਜਾਤਾ ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ ਦੇਖਾ ਦੇਖਾ ਸੁਨਾ ਬੋਲਾ ਦੌਰਿਓ ਫਿਰਤ ਹੈ ਰਹਾਉ ਜਬ ਕਛ ਪਾਵਾ ਤਬ ਗਰਭ ਕਰਤ ਹੈ ਮੈਂ ਗਈ ਤਬ ਰੋਵਨ ਲਾਗਤ ਹੈ ਮਨ ਬਚ ਕ੍ਰਮ ਰਸ ਕਸੈ ਲੁਭਾਨਾ ਮਨ ਬਿਨ ਬਿਨਸ ਗਿਆ ਜਾਏ ਕਹੂੰ ਸਮਾਨਾ ਕਹਰ ਕਹਿ ਰਵਿਦਾਸ ਬਾਜੀ ਜਗ ਭਾਈ ਬਾਜੀ ਗਰ ਸੁਮ ਪੀਤ ਬਨ ਆਈ ਆਸਾ ਬਾਣੀ ਭਗਤ ਧੰਨੇ ਜੀ ਕੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਭ੍ਰਮਤ ਫਿਰਤ ਬਹੁ ਜਨ ਪਿਲਾਨੇ ਤਨ ਮਨ ਧਾਨੇ ਧੀਰੇ ਲਾਲਚ ਬਿਖ ਕਾਮ ਲੁਭਦ ਰਾਤਾ ਮਨ ਬਿਸਰੇ ਪ੍ਰਭ ਹੀਰੇ ਹਾ ਬਿਖ ਫਲ ਮੀਟ ਲੱਗੇ ਮਨ ਬੋਰੇ ਚਾਰ ਵਿਚਾਰ ਨਾ ਜਾਣਿਆ ਗੁਣ ਤੇ ਪੀਤ ਬੜੀ ਅਨਭਾਂਤੀ ਜਨ ਮਨ ਫਿਰ ਤਾਨਿਆ ਜੁਗਤ ਜਾਨ ਨਹੀਂ ਹਿਰਦਾ ਨਿਵਾਸੀ ਜਲਤ ਜਾਲ ਜਮ ਫੰਧ ਭਰੇ ਬਿਖ ਫਲ ਸਾਂਝ ਭਰੇ ਮਨ ਐਸੇ ਪਰਮ ਪੁਰਖ ਪ੍ਰਭ ਮਨ ਬਿਸਰੇ ਗਿਆਨ ਪ੍ਰਵੇਸ਼ ਗੁਰੈ ਧਨ ਦੀਆ ਗਿਆ ਧਿਆਨ ਮਨ ਮਨ ਏਕ ਮੈ ਪ੍ਰੇਮ ਪਾਤਮਾਨੀ ਸੁਖ ਜਾਣਿਆ ਤ੍ਰਿਪਤ ਅਗਾਨੇ ਮੌਤ ਪਏ ਜੋਤ ਸਮਾਏ ਸਮਾਨੀ ਜਾਕੈ ਅਛਲੀ ਪ੍ਰਭ ਪਹਿਚਾਨਿਆ ਧੰਨਾ ਧਨ ਪਾਇਆ ਧਣੀ ਤਾਰੇ ਮਿਲ ਜਨ ਸੰਤ ਸਮਾਨਿਆ ਮਹੱਲਾ ਪੰਜਵਾਂ ਗੋਬਿੰਦ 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 ਸੰਗ ਨਾਮ ਦਿਓ ਮਨ ਲੀੜਾ ਆਟ ਤਾਮ ਕੋਸ਼ ਛੀਪਰੋ ਹੋਇਓ ਲਾਖੀਣਾ ਰਹੋ ਬੰਨਾ ਤੰਨਾ ਤਿਆਗ ਕਰ ਪ੍ਰੀਤ ਚਰਨ ਕਬੀਰਾ ਨੀਚ ਕੋਲਾ ਜੋ ਲਾਹਰਾ ਭਿਓ ਗੁਨੀ ਗਹੀਰਾ ਰਵਦਾ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗੰਨਿਆ ਇਹ ਬਿਸੁਨ ਕਾ ਜਾਟਰੋ ਉੱਠ ਭਗਤੀ ਲਾਗਾ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ ਚੇ ਰੇ ਚਿਤ ਚੇਤ ਸਕੀ ਨਾ ਦਿਆਲ ਦਮੋਦਰ ਬਿਬੈ ਨਾ ਜਾਣਸ ਕੋਈ ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ ਰਹਾਉ ਜਾਨੇ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ ਦੇ ਆਹਾਰ ਅਗਨ ਮੈਂ ਰਾਖਾ ਐਸਾ ਖਸਮ ਹਮਾਰਾ ਕੁੰਮੀ ਜਲ ਮਾਹੇ ਤਨ ਤੈਸ ਬਾਹਰੇ ਪੰਖ ਕੀਰ ਤਨ ਨਾਹੀ ਪੂਰਵਾ ਪੂਰਨ ਪਰਮਾਨੰਦ ਮਨੋਹਰੇ ਸਮਝ ਦੇਖ ਮਨ ਮਾਹੀ ਪਾਖਾਣ ਕੀਟ ਗੁਪਤ ਹੋਏ ਰਹਿਤਾ ਤਾਕੂ ਮਾਰਚ ਨਮਾਰਗ ਨਾਹੀ ਕਹਿ ਧੰਨਾ ਪੂਰਨ ਤਾਹੂ ਕਹਿ ਤਾਹੂ ਕੋ ਮਾਤਰੇ ਜੀ ਡਰਾਹੀ ਆਸਾ ਸ਼ੇਖ ਫਰੀਦ ਜੀਓ ਕੀ ਬਾਣੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ ਜਨ ਮਨ ਹੋਰ ਮੁੱਖ ਹੋਰ ਸੇ ਕਾਂਡੇ ਕੱਚਿਆ ਰੱਤੇ ਇਸ਼ਕ ਖੋਦਾਏ ਰੰਗ ਦੇ ਦਾਰ ਕੇ ਵਿਸਰਿਆ ਜਨ ਨਾਮ ਤੇ ਭੋਏ ਪਾਰਥੀਏ ਰਹਾਉ ਆਪਲੀ ਲੜਲਾਏ ਦਰ ਦਰਵੇਸੇ ਧੰਜਣੇ ਦੀ
तैन धन जने दी माओ आए सफल से परवदगार अपार अगम बेअंत तू जिना पछाता सच चुमा पैर मूँह तेरी पना खुदाए तू बख्शांदगी शेख फरीदा खैर तीजा बंदगी आसा बोला शेख फरीद प्यारे अल्लाह लगे ए तन हो से खाक निमाणी कोर घरे आज मिलावा शेख फरीद टाकम कूचड़िया मनो मचिंदड़िया रहाओ जे जाना मर जाइया घूमना आइया झूठी दुनिया लग ना आप वंझाइया बोलिया सच धर्म झूठ ना बोलिया जे गुरदसा वाट मरीदा जोलिया शह लगंदे पार गोरी मन धीरिया कंचन वन्ने पासे करवत चीरिया शह कहयाती जग ना कोई थर रहा जस आसन हम बैठे केते बैस गया कत कूजा चेत डौ सावन बिजलियां सियाले सुहंदियां पैरसंग गल बाहड़ियां चले चलन हार विचारा ले बनो कंडेंदियां छे मां तोड़ंदियां हैक खिनो जिमी पुछा असमान फरीदा खेवट कहन गए जालन कोरा नाल ओला में जी सहे एक ओंकार सतनाम करता पुरख निरभौ निरवैर अकाल मूर्ता जूनी साहब हंगर प्रसाद राग गुजरी महला पहला चौप दे घर पहला तेरा नाम करी चरनाठिया जिन मन उरसा होए करनु कुंकु जेर ला कट अंतर पूजा होए पूजा कीचा नाम ते आए बिन नाम पूजना होए रहा बाहर दे पखालिया जे मन धोवा कोए जऊठ लह जियो माजिया मुख प्याणा होए पशु मिला चंगी आईया खड़ खावै अमृत दे ना विहुणे आदमी त्रिक जीवन कर्म करे हिम नेड़ा है दूर ना जान हो नित सारे संभाले जो देवा सो खावना कोह नान साचा है गुजरी महला पहला नाव कमल ते ब्रह्मा उपजे वेद पढ़ा मुकंठ सवार ताको अंत न जाई लखना आपत जात रह गुबार प्रीतम क्यों बिसरा मेरे प्राण आधार जागी भगत करा जन पूरे मुंजन सेवा गुर विचार हाओ राव सस दीपक जाके तेरे भवन एका जो तमरार गुरमुख होए सो अहनस निर्मल मनमुख रहन आधार से समाध करा नित झगरा दो लोचन क्या हेरा है अंतर जो सहज धन जागा सतगुर झगर नबेरा सुर नर नाथ बेअंत अजोनी साचा मैल अपारा नानक सहज मिले जग जीवन नदुर कोर निस्तारा राग गुजरी महला तीजा कर पहला एक ओंकार सतगुर प्रसाद त्रैग अवेहा जीवना जर हर पीत ना पाए जित काम हर विसरा दूजा लगा जाए ऐसा सतगुर सेविया मना जित सेव्या गोविंद प्रीत उपजाए अवर विसर सब जाए हर सेती चित गह रह जरा का भौ ना हो वही जीवन पदवी पाए रहा गोबिंद प्रीत स्यों एक सहज उपजिया वेख जैसी भगत बनी आप सेती आप खाया तम निर्मल हुआ ज्योति जोसमई बिन भागा ऐसा सतगुर ना पाइया चे लोचा साहब कोए कूड़ा की पाल विचों निकला ता सदा सुख होए नानक ऐसे सतगुर की क्या ओ सेवक सेवा करे गुर आग्या जियो तरे सतगुर का भाणा चित करे सतगुर आपे कृपा करे महला तीजा हर की तुम सेवा करो दूजी सेवा करो ना कोई जी हर की सेवा ते मनो चिंदिया फल पाइया दूजी सेवा जन बिरथा जाए जी हर मेरी पीतरी तह हर मेरी कथा कहानी जी गुरप्रसाद ही गुरप्रसाद मेरा मन भीजा एहा से बनी जी और हर मेरा सिमरत हर मेरा शास्त्र हर मेरा बंधप हर मेरा भाई हर की मैं भूख लागै हर नाम मेरा मन तृप्ता है हर मेरा साख अंत लय होए सखाई हार बिन हो रास तूड़ी है चलद्या नाल ना जाई हर मेरा धन मेरा साथ चल रहा है जहाँ हों जाओ तह जाई सो झूठा जो झूठे लागा है झूठे कर्म कमाई कह नानक हर का भाणा हुआ कहना कछु ना जाई गुजरी महला तीजा जग मह नाम दलंब है गुरमुख पाया जाए बिन नावा मुक्त न होवी वेखो को वे पाए बलिहारी गुर अपने सत बलिहारा जाऊं सतगुर मिले हर नाम मसा सचे रह समाए रहो जा पाओ पाए अपना बैराग उपजा मन आए बैरागा ही ते हर पाईए हर सो रह समाए से मौत जी मन जिना है प्रतात न लागा आए दसवा द्वार रहत करे तेरे भवन सो जी पाए नान गुर ते गुर होया वेखो तिसकी रजाए ए कारण करता करे जो तीजो समाए गुजरी महला तीजा राम राम सब को कह कहें राम न होए गुर प्रसादी राम मन वसा ता फल पावा कोए अंतर गोविंद जस लागा प्रीत हार तिस कदे ना बीसरा हर हर क्रसदा मन चीत रहाओ हिरदा जन कै कावट वसा बारो संत कहा हे तिशना बोलना चुके अंत गए पछताहे अनेक तीर्थ जे जतन करे ता अंतर की हो मैं कदे ना जाए जिस नारकी दुबदा ना जाए धर्म राय तस जे स जाए कर्म हुआ सोई जन पाए गुरमुख बूझा कोई नानक विचों हो मैं मारे ता हर भेटा सोई गुजरी महला तीजा तिस जन शांत सदा मत नेचरे जिसका अभिमान गवाए सो जन निर्मल जे गुरमुख बूझा हा चरणी चित लाए हर चेत अचेत मना जो इच्छा सो फल होई गुरप्रसादी हर रस पावा पीवित रह सदा सुख होई रहा
ਸਤਿਗੁਰ ਭੇਟੇ ਤਾਂ ਪਾਰਸ ਹੋਵੇ, ਪਾਰਸ ਹੋਏ ਤਾਂ ਪੂਜ ਕਰਾਏ, ਜੋ ਉਸ ਪੂਜੇ ਸੋ ਫਲ ਪਾਏ, ਦੀਖਿਆ ਦੇਵੈ ਸਾਜ ਬੁਝਾਏ, ਵਿਣ ਪਾਰਸੈ ਪੂਜ ਨਾ ਹੋਵੇ, ਵਿਣ ਮਨ ਪਰਚਾ ਮੈਨ ਮਾ ਵਿਣ ਮਨ ਪਰਚੇ ਅਵਰਾ ਸਮਝਾਏ, ਗੁਰੂ ਸਦਾਏ ਅਗਿਆਨੀ ਅੰਧਾ ਕਿਸ ਉਹ ਮਾਰਗ ਪਾਏ, ਨਾਨਕ ਵਿਣ ਨਦਰੀ ਕਿਛੁ ਨਾ ਪਾਈਐ, ਜਿਸ ਨਦਰ ਕਰੇ ਸੋ ਪਾਏ, ਗੁਰ ਪ੍ਰਸਾਦੀ ਤੇ ਵਡਿਆਈ ਆਪਣਾ ਸ਼ਬਦ ਵਰਤਾਏ, ਗੁਜਰੀ ਮਹੱਲਾ ਤੀਜਾ ਪੰਚ ਪਦੇ, ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲਾ ਮਤ ਉਪਜੈ ਤਾ ਹਿ ਸੋ ਜੀ ਪਾਏ, ਹਰ ਕਥਾ ਸੁ ਸੁਣ ਰੇ ਮਨ ਸ਼ਬਦ ਮਨ ਵਸਾਏ, ਇਹ ਮਤ ਤੇਰੀ ਥਰ ਹੈ ਤਾਂ ਭਰਮ ਵਿੱਚੋਂ ਜਾਏ, ਰਹੋ ਹਰ ਚਰਨ ਹਿਰਦਾ ਵਸਾਏ, ਤੂੰ ਕਿਲ ਵਿਖੋਵਾ ਨਾਸੇ, ਪੰਚ ਭੂ ਆਤਮਾ ਵਸ ਕਰੈ ਤਾਂ ਤੀਰਥ ਕਰੈ ਨਿਵਾਸੇ, ਮਨ ਮੱਖੇ ਮਨ ਮੁਕਤ ਹੈ ਸੋ ਜੀ ਕਿਛੁ ਨਾ ਪਾਏ, ਹੰਕਾ ਨਾਮ ਨਾ ਬੁੱਝਈ ਅੰਤ ਗਿਆ ਪਛਤਾਏ, ਇਹ ਮਨ ਕਾਸ਼ੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬਝਾਏ, ਅੱਠ ਸੱਠ ਤੀਰਥ ਤਿਸ ਸੰਗ ਰਹੈ, ਜਿਨ ਹਰ ਹਿਰਦਾ ਰਿਹਾ ਸਮਾਏ, ਨਾਨਕ ਸਤਿਗੁਰ ਮਿਲਾ ਹੁਕਮ ਬੁੱਝਿਆ, ਇੱਕ ਵਸਿਆ ਮਨ ਆਏ, ਜੋ ਤਿਸ ਭਾਵਾ ਸਭ ਸੱਚ ਹੈ ਸੱਚੇ ਰਹਿ ਸਮਾਏ, ਗੁਜਰੀ ਮਹੱਲਾ ਤੀਜਾ ਏਕੋ ਨਾਮ ਨਿਧਾਨ ਪੰਡਿਤ ਸੁਣ ਸਿੱਖ ਸੁੱਚ ਸੋ ਸੱਚ ਸੋਈ, ਦੂਜਾ ਭਾਏ ਜੇਤਾ ਪੜੈ ਪੰਡਿਤ ਗੁਣ ਤਸਦਾ ਦੁੱਖ ਹੋਈ, ਹਰ ਚਰਣੀ ਤੂੰ ਲਾਗ ਰਹੋ ਗੁਰ ਸ਼ਬਦ ਸੋਝੀ ਹੋਈ, ਹਰ ਰਸ ਰਸਨਾ ਚਾਖ ਤੂੰ ਤਾਂ ਨਿਰਮਲ ਤਾਂ ਮਨ ਨਿਰਮਲ ਹੋਈ ਰਹਾਉ, ਸਤਿਗੁਰ ਮਿਲਿਆ ਮਨ ਸੰਤੋਖੀ ਹੈ ਤਾਂ ਫਿਰ ਤਿਸ਼ਨਾ ਭੁੱਖ ਨਾ ਹੋਏ, ਨਾਮ ਦਾਨ ਪਾਇਆ ਪਾਰ ਘਰ ਜਾਏ ਨਾ ਕੋਈ, ਕਸਨੀ ਬਦਨੀ ਜੇਕਰ ਮਨ ਮਖਬੂਜ ਨਾ ਹੋਏ, ਗੁਰਮਤੀ ਘੱਟ ਚਾਨਣਾ ਹਰ ਨਾਮ ਪਾਵਾ ਸੋਈ, ਸੁਣ ਸ਼ਾਸਤਰ ਤੂੰ ਨਾ ਬੁੱਝੀ ਤਾਂ ਫਿਰ ਐਂ ਬਾਰੋ ਬਾਰੇ, ਸੋ ਮੂਰਖ ਜੋ ਆਪ ਨਾ ਪਛਾਣੀ ਸੱਚ ਨਾ ਧਰੇ ਪਿਆਰੇ, ਸੱਚਾ ਜਾਗਤ ਡਹਿਕਾਇਆ ਕਹਿਣਾ ਕੁਛ ਨਾ ਜਾਏ, ਨਾਨ ਜੋ ਤਿਸ ਭਾਵਾ ਸੋ ਕਰੇ ਜਿਉਂ ਤਿਸ ਕੀ ਰਜਾਏ, ਇੱਕ ਓਅੰਕਾਰ ਸਤਿਗੁਰ ਪ੍ਰਸਾਦ ਰਾ, ਗੁਜਰੀ ਮਹੱਲਾ ਚੌਥਾ ਚੌਪ ਦੇ ਘਰ ਪਹਿਲਾ, ਹਰ ਕੇ ਜਨ ਸਤਿਗੁਰ ਸਤਿ ਪਿਰਖਾ, ਹੋਂ ਗੁਰ ਪਰੋ ਬਿਨੋ ਕਰੋਂ ਕਿਰਪਾਸ, ਹਾਮ ਕੀਰੇ ਕਰਮ ਸਤਿਗੁਰ ਸ਼ਰਨਾਈ, ਕਰ ਦਿਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇ ਮੋਕੋ ਰਾਮ ਨਾਮ ਪ੍ਰਗਾਸ, ਏ ਗੁਰਮਤ ਨਾ ਮੇਰਾ ਪ੍ਰਾਣ ਸਿਖਾਈ, ਹਰ ਕੀਰਤ ਥਮਰੀ ਰਹਿ ਰਾਸ ਰਹਾਉ, ਹਰ ਕੇ ਜਨ ਵੱਡੇ ਹਰ ਹਰ ਜਨ ਕੇ ਵਡਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ, ਹਰ ਹਰ ਨਾਮ ਲਾ ਤ੍ਰਿਪਤਾਸਾ ਹਮਲ ਸੰਗਤ ਗੁਣ ਪ੍ਰਗਾਸ, ਜਿਨ ਹਰ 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 ਸਨਾਵ ਨਾ ਪਾਇਆ ਤੇ ਭਾਗਹੀਨ ਜਮ ਪਾਸੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ ਜੀਵਾਸੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਧਰਮਾਤਕ ਲਿਖਿਆ ਲਿਖਾਸ, ਧਨ ਧਨ ਸਾ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾ, ਗੁਜਰੀ ਮਹੱਲਾ ਪੰਜਵਾਂ ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ, ਮਿਲ ਸਤ ਸੰਗਤ ਸ਼ਬਦ ਮਨ ਮੋਹੈ, ਜਪ ਗੋਬਿੰਦ ਗੋਬਿੰਦ ਧਿਆਈਐ ਸਭ ਕੋ ਦਾਨ ਪ੍ਰੇ ਪ੍ਰਭ ਓਹੈ, ਮੇਰੇ ਭਾਈ ਜਨਾ ਮੋਕੋ ਗੋਬਿੰਦ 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 ਮਨ ਮੋਹੈ, ਗੋਬਿੰਦ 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 ਗੁਣ ਗਾਵਾ ਮਿਲ ਗੁਰ ਸਾਧ ਸੰਗਤ ਜਨ ਸੋਹੈ, ਰਹਾਉ ਸੁਖ ਸਾਗਰ ਹਰ ਭਗਤ ਹੈ ਗੁਰਮਤਿ ਕੌਲਾ, ਰਿਧ ਸਿੱਧ ਲਾਗਾ ਪਗ ਓਹੈ, ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੈ, ਦਰਮਤ ਭਾਗਹੀਨ ਮਤ ਫੀਕੇ, ਨਾਮ ਸੁਣਤ ਆਵੈ ਮਨ ਰੋਹੈ, ਕਉਆ ਕਾ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸਤਾ ਖਾਏ ਮੁਖ ਗੋਹੈ, ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤਾ ਕਉਆ ਹੰਸ ਹੋਹੈ, ਨਾਨਕ ਧਨ ਧਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ, ਗੁਜਰੀ ਮਹੱਲਾ ਚੌਥਾ ਹਰ ਜਨ ਉੱਤਮ ਉੱਤਮ ਬਾਣੀ, ਮੁੱਖ ਬੋਲਾਂ ਪਰ ਉਪਕਾਰੇ, ਜੋ ਜਨ ਸੁਣਾ ਸ਼ਰਧਾ ਭਗਤ ਸੇਤੀ, ਕਰ ਕਿਰਪਾ ਹਰ ਨਿਸਤਾਰੀ, ਰਾਮ ਮੋਕੋ ਹਰ ਜਨ ਮੇਲ ਪਿਆਰੇ, ਮੇਰੇ ਪੀਤਮ ਪ੍ਰਾਣ ਸਤਿਗੁਰ ਗੁਰ ਪੂਰਾ, ਹਮ ਪਾਪੀ ਗੁਰ ਨਿਸਤਾਰੇ, ਰਹਾਉ ਗੁਰਮੁਖ ਵਡਭਾਗੀ ਵਡਭਾਗੇ, ਜਿਨ ਹਰ ਹਰ ਨਾਮ ਆਧਾਰੇ, ਹਰ ਹਰ ਅੰਮ੍ਰਿਤ ਹਰ ਰਸ ਪਾਵੈ, ਗੁਰਮਤ ਭਗਤ ਭੰਡਾਰੇ, ਜਿਨ ਦਰਸ਼ਨ ਸਤਿਗੁਰ ਸਤ ਪੁਰਖ ਨਾ ਪਾਇਆ ਤੇ ਭਾਗਹੀਨ ਜਮ ਮਾਰੇ, ਸੇ ਕੂਕਰ ਸੂਕਰ ਗਰ ਤਵ ਪਵੈ, ਗਰਭ ਜੋਨੀ ਦੇ ਮਾਰੇ ਮਹਾਂ ਹਤਿਆਰੇ, ਦੀਨ ਦਿਆਲ ਹੋ ਜਨ ਉੱਪਰ ਕਰ ਕਿਰਪਾ ਲਿਹੋ ਉਭਾਰੇ, ਨਾਨਕ ਜਨ ਹਰ ਕੀ ਸ਼ਰਨਾਈ, ਹਰ ਭਾਵਾ ਹਰ ਨਿਸਤਾਰੇ, ਗੁਜਰੀ ਮਹੱਲਾ ਚੌਥਾ ਹੋ ਦਿਆਲ ਮੇਰਾ ਮਨ ਲਾਵੋ, ਹੋ ਅੰਦਨ ਹਰ ਰਾਮ ਨਾਮ ਨਿਧਿਆਈ, ਸਭ ਸੁਖ ਸਭ ਗੁਣ ਸਭ ਨਿਧਾਨ ਹਾਰੇ, ਜਿਤ ਜਪਿਆ ਦੁੱਖ ਭੁੱਖ ਸਭ ਲਹਿ ਜਾਈ, ਮਨ ਮੇਰੇ ਮੇਰਾ ਰਾਮ ਨਾਮ ਸਖਾ ਹਰ ਭਾਈ, ਗੁਰਮਤਿ ਰਾਮ ਨਾਮ ਜਸ ਗਾਵਾ ਅੰਤ ਬੇਲੀ ਦਰਗਾਹ ਲੈ ਛੜਾਈ, ਰਹਾਉ ਤੂੰ ਆਪੇ ਦਾਤਾ ਪ੍ਰਭ ਅੰਤਰ ਜਾਮੀ, ਕਰ ਕਿਰਪਾ ਲੋਚ ਮੇਰਾ ਮਨ ਲਾਈ, ਮੈਂ ਮਨ ਤਨ ਲੋਚ ਲਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸ਼ਰਨਾਈ, ਮਾਨਸ ਜਨਮ ਪੁੰਨ ਕਰ ਪਾਇਆ, ਬਿਨਾਵੈ ਧ੍ਰਿਗ ਤਿਗ ਬਿਰਥਾ ਜਾਈ, ਰਾਮ ਨਾਮ ਬਿਨ ਰਸ ਕਸ ਦੁੱਖ ਖਾਵੈ, ਮੁੱਖ ਫੀਕ ਕਾ ਥੁੱਕ ਥੁੱਕ ਮੁੱਖ ਪਾਈ, ਜੋ ਜਨ ਹਰ ਪ੍ਰਭ ਹਰ ਹਰ ਸ਼ਰਨਾ, ਤਨ ਦਰਗਾ ਹਰ ਹਰ ਦੇ ਵਡਿਆਈ, ਧਨ ਧਨ ਸ਼ਾਬਾਸ਼ ਕਹਿ ਪ੍ਰਭ ਜਨ ਪ੍ਰਭ ਜਨ ਕੋ, ਜਨ ਨਾਨਕ ਮੇਲ ਗਏ ਲਏ ਗੱਲ ਲਾਈ, ਗੁਜਰੀ ਮਹੱਲਾ ਚੌਥਾ
गौरमख सखी सहेली मेरी मोको देवो दान हर प्राण जीवाया हम होवा लाले गोले गुरसिखा के जिना अंधन हर पा पुरख ते आया मेरा मन तन बिरों गौर सिख पग लाया मेरे प्राण सखा गुर के सिख भाई मेको करो उपदेश गौर मिला मिलाया रहाओ जहाँ प्रापा वागता गुरमुख मेले जन वचन गुरु सत गुरमन पाया वट भागी गुर के सिख प्यारे हर निर्बाण निर्बाण पद पाया हर निर्बाणी निर्बाण पद पाया सत संगत गुर की हर प्यारी जिन हर हर ना मीठा मन पाया जिन सतगुर संगत संग ना पाया से भागहीन पापी जम खाया आप किरपाल किरपा प्रवतारे हर आपे गुरमुख मिला मिलाया जन नानक बोला गुण बाणी गुरबाणी हर नाम समाया गुजरी महला चौथा जिन सतगुर पुरख जन हर प्रा पाया मोको कार उपदेश हर मीट लगावा मन तन शीतल सब हरिया होआ वट भागी हर नाम ते आवा पाई रे मोको कोई आय मिला हर नाम दिड़ावा मेरे प्रीतम प्राण मन तन सब देवा मेरे हर प्रा की हर कथा सुनावा रहा तीर्ज धर्म गुरमत हर पाया नित हर नामा हर स्यों चित लावा अमृत बचन सतगुर की बाणी जो बोला सो मुख अमृत पावा निर्मल नाम जित मैं न लागा गुरमत नाम जपै लिव लावा नाम पदार्थ जिन नार नहीं पाया से भाग मुए मर जावा आनंद मूलचक जीवन दाता सब जन को आनंद करो हर त्यावा तू दाता जी सब तेरे जन नानक गुरमुख बख्श में लावा एक ओंकार सतगुर प्रसाद गुजरी महला चौथा घर तीजा माई बाप पुत्र सब हर के किए सब ना को संबंध हार कर दिए हमरा जोर सब रहो मेरे वीर हर का तन मन सब हर का वस है शरीर रहा भगत ना को शरदा आप हर लाई बिचे ग्रस्त उदास रहाई अब अंतर पीत हर सबन आई तब जो कुछ करे सो मेरे हर पापाई जित करा काम हम हर लाए सो हम कर हैं जो प्रभ जो आप कराई तिन जिन की भगत मेरे प्रापाई ते जन नानक राम ने राम नाम लिव लाई गुजरी महला पंजवा चौप दे घर पहला एक ओंकार सर सर एक संभा